वाहिगुरु
हत पखे
याद हो रही हर दिल दी घोड़िया दे घोड़ करे दूर दाते आ इत्थे ठग वेखे बस चढ़ पाण दे राजबाग सानू नी उंगली चाहिदा तेरे चरणा दी सब प्रीत मंग दे राजबाग सानू नी उंगली चाहिदा तेरे चरणा दी सब प्रीत मंग दे ਸਾਨੂੰ ਨੀ ਉਹ ਕੋਈ ਚਾਹੀਦਾ।
प्रीत मांग दे गुरु। वाहिगुरु वाहिगुरु वाहिगुरु। डंडौत बंदन ने अनक बार सर्ब कला समर्थ, डोलन ते राखो प्रभु नानक देकर हाथ। तेरे कवन कवन गुण कह कह गावा तू साहिब गुणी निधाना, तुमरी महिमा वर्णना साको तू ठाकर ऊत भगवाना। तुम दाते ठाकुर प्रतपालक नायक खसम हमारे, निमख निमख तुम ही प्रतपालो हम बारक तुमरे धारे। जिहवा एक कवन गुण कहिया बेसुमार बेअंत स्वामी, तेरो अंत ना किन्ही लहिया रहाओ, कोट पराध हमारे खंडो अनक विधि समझाबो। हम अज्ञान अल्प मत थोरी तुम आपर बिरद रखाबो, तुमरी शरण तुम्हारी आसा तुम ही सज्जन सुहेले। राखो राखण हार दयाला नानक करके गोले। धन श्री गुरु ग्रंथ साहिब महाराज जी के पवित्र चरणों के जुड़ के बाणगा दे विच सज के दरबार दे विच सज के तन ते तन दियां हाजरियां लवा रहे हो। तन दियां हाजरियां घर दे कम्मां नूं संकोच दे विच रखिया। सतगुरु रविदास महाराज जी दे अवतार पुरब दे संबंध दे विच जो प्रोग्राम लीके गए ने, अखंड पाठां दे भोग, सुखमनी साहिब जी दे भोग, सहज पाठां दे भोग, धन श्री गुरु ग्रंथ साहिब महाराज जी के पवित्र चरणों के शरीर करके जुड़े हो। धन की हाजरी लगी है, धन की हाजरी लगी है शरदा मुताबक। जो अकाल पुरख वाहिगुरु ने परमात्मा ने धन श्री गुरु ग्रंथ साहिब महाराज जी ने सतगुरु रविदास महाराज जी ने कृपा की, माया के गप्पे बख्शिश किए। सत संगत जीओ, उस माया किरत कमाई सफल कर दिया होया गुरु के लंगरां वास्ते, गुरु की इमारतां वास्ते, होर वस्तां वास्ते अपनी माया नूं सफले कर दिया, माया भेट कीती है। गुरु चरणां दे विच पहुंचे, धन श्री गुरु ग्रंथ साहिब महाराज जी के पवित्र चरणां दे विच माया भेट करके नमस्कार कीती है। तन ते तन दी हाजरी लगी है। इसे तरह आपां मन दी हाजरी लवाउणी, जिहड़ा मन करके जुड़ जांदा, सतगुरु रविदास महाराज जी कृपा करदे ने, झोली खुशी दे नाल भर दिंदे ने। धन श्री गुरु ग्रंथ साहिब महाराज जी कृपा करते हैं, रहमतां दा मीह पा दिंदे ने। जिवें मीह पए ते जीव जंतु खुश हुंदे ने, बनस्पति खुश हुंदी है। असीं तां आपो अपना सोचते हाँ मीह पैना चाहीदा, कोई कहिंदा नहीं पैना चाहीदा, पर जिहड़ी बनस्पति है उह सत संगत जी उह सोचदी मीह पवे ते मैं प्रफुल्लत होवां। मीह पया परमेश्वर पाया, जी जंत सब सुखी वसाया। सत संगत जी जिवें बनस्पति प्रफुल्लत हुंदी, धन श्री गुरु ग्रंथ साहिब महाराज जी दे सतगुरु रविदास महाराज जी दे शब्द दा जदों मीह मेरा दा मीह तपे होए हिरदिआं ते, सड़े होए हिरदिआं ते पैंदा ऐ भरदा ऐ। ते सत संगत जी तपे होए हिरदे सड़े होए हिरदे शांत हो जांदे ने, प्रफुल्लत हो जांदे ने। अज गुरदेव पातशाह जी के पवित्र चरणों के जुड़न का सुभाग प्राप्त होया है। जिथे तन ते तन की हाजरी लवाई, उत्थे मन की हाजरी लवानी। जदों मन करके जुड़ जाते हैं, साडा आना सफला हो जाता है, साडा बहना सफला हो जाता है, साडा सुनिया सफला हो जाता है, ते दासां दा गाउणा सफला हो जाता। एकाग्रता बना के जदों जुड़ के बहने, मन जोड़ के बहने, पातशाह दा फरमान है। मैं अपने कोल गल नहीं कह रहा, ये धन श्री गुरु ग्रंथ साहिब महाराज जी हुक्म करते ने। मन बेचे सतगुर के पास ते सेवक के कार्ज रास हो जाते ने। जो मन करके जुड़ जाने भगत धन्ना जी, सत संगत जी महाराज जिन्होंने पंडतां दा बोल वाला सी, एक पंडित ने मखौल किया कि मेरे कोल ठाकरे मेरे सारे काम कार करदा है, पर भगत धन्ना जी का विश्वास पक्का ते दृढ़ इरादा जो बन जाता है फिर पत्थर दे विचों भी रब प्राप्त हो जाता है। सत संगत जी
ਉਹ ਠਾਕਰ ਆਪਣੇ ਘਰ ਦੇ ਵਿੱਚ ਲੈ ਕੇ ਜਾਂਦੇ ਨੇ, ਪੂਜਾ ਕਰਦੇ ਨੇ, ਆਰਤੀ ਉਤਾਰਦੇ ਨੇ, ਸਿਮਰਨ ਕਰਦੇ ਨੇ। ਇੱਕ ਦਿਨ ਆਉਂਦਾ ਉਸੇ ਪੱਥਰ ਦੇ ਵਿੱਚੋਂ ਰੱਬ ਪੈਦਾ ਹੋ ਜਾਂਦਾ ਏ। ਜਦੋਂ ਰੱਬ ਪੈਦਾ ਹੋ ਜਾਂਦਾ ਤੇ ਭਗਤ ਧੰਨਾ ਜੀ ਫਿਰ ਬੇਨਤੀ ਕਰਦੇ, ਮੈਂ ਤਾਂ ਸੁਣਿਆ ਸੀ ਕਿ ਠਾਕਰਿਆ ਜਿਹੜੇ ਆਪਣੇ ਭਗਤਾਂ ਦੇ ਕਿਆਰੇ ਮੋੜਦਾ ਏ, ਡੰਗਰ ਚਾਰਦਾ ਏ, ਹੋਰ ਕੰਮ ਕਾਰ ਖੇਤੀਬਾੜੀ ਦੇ ਕਰਦਾ ਏ, ਤੇ ਬਾਕੀ ਗੱਲ ਸੱਚ ਹੈ ਸਤਸੰਗਤ ਜੀਓ, ਕਹਿਬੇ ਕੋ ਸੋਭਾ ਨਹੀਂ ਦੇਖਾ ਹੀ ਪ੍ਰਵਾਨ। ਭਗਤ ਧੰਨਾ ਜੀ ਦੇ ਪਿਆਰੇ ਮੋੜੇ ਨੇ, ਖੂਹ ਜਿਹੜਾ ਹਲਟ ਹੱਕਿਆ ਏ, ਭਗਤ ਧੰਨਾ ਜੀ ਦੇ ਡੰਗਰ ਚਾਰੇ ਨੇ, ਠਾਕਰ ਨੇ, ਪ੍ਰਮਾਤਮਾ ਨੇ, ਵਾਹਿਗੁਰੂ ਨੇ, ਰੱਬ ਨੇ। ਸਤਸੰਗਤ ਜੀਓ, ਜਦੋਂ ਅਸੀਂ ਮਨ ਕਰਕੇ ਜੁੜ ਜਾਂਦੇ ਸਾਡੇ ਕਾਰਜ ਰਾਸ ਹੋ ਜਾਂਦੇ ਨੇ। ਅਰੰਭੇ ਕਾਰਜ ਨਿਰਵਿਘਨਤਾ ਸਹਿਤ, ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ, ਸਤਿਗੁਰ ਰਵਿਦਾਸ ਮਹਾਰਾਜ ਜੀ ਪ੍ਰੰਭੇ ਕਾਰਜ ਨਿਰਵਿਘਨਤਾ ਸਹਿਤ ਸੰਪੂਰਨ ਕਰਦੇ ਨੇ। ਆਓ ਮਨ ਕਰਕੇ ਜੁੜੀਏ, ਗੁਰਦੇਵ ਪਾਤਸ਼ਾਹ ਜੀ ਦੇ ਪਵਿੱਤਰ ਚਰਨਾਂ ਦੇ ਵਿੱਚ ਲਵਾਈਏ ਹਾਜ਼ਰੀ। ਕੋਈ ਵੀ ਰਸਨਾ, ਕੋਈ ਵੀ ਮੁੱਖ ਵਾਂਝਾ ਨਾਲ ਜਾਵੇ, ਸਾਰੀ ਸੰਗਤ ਜੋੜ ਕੇ ਹੱਥ ਝੁਕਾ ਕੇ ਸੀਸ, ਦੋ ਵਾਰ ਵਾਹਿਗੁਰੂ ਸ਼ਬਦ ਦਾ ਕਰੀਏ ਸਿਮਰਨ। ਕੋਈ ਵੀ ਰਸਨਾ, ਕੋਈ ਵੀ ਮੁੱਖ ਵਾਂਝਾ ਨਾਲ ਜਾਵੇ, ਕਲਗੀ ਵਾਲੇ ਪਾਤਸ਼ਾਹ ਧੰਨ ਸ਼੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਮਹਾਰਾਜ ਜੀ ਨੇ ਸਾਡੀ ਝੋਲੀ ਦੇ ਵਿੱਚ ਫਤਿਹ ਪਾਈ ਹੈ। ਇੱਧਰ ਸਤਿਗੁਰ ਰਵਿਦਾਸ ਮਹਾਰਾਜ ਜੀ ਨੇ ਵੀ ਉਹਨਾਂ ਪੰਡਤਾਂ ਦੇ ਉੱਤੇ ਫਤਿਹ ਪਾਈ ਸੀ, ਜਿਹੜੇ ਗੱਲ ਕਹਿੰਦੇ ਸਨ ਕਿਸੇ ਨੂੰ ਨਾਮ ਜਪਣ ਦਾ ਹੱਕ ਨਹੀਂ, ਅਸੀਂ ਨਾਮ ਜਪ ਸਕਦੇ ਹਾਂ। ਸ਼ਬਦ ਦੇ ਨਾਲ ਫਤਿਹ ਪਾਈ, ਜਿੱਤ ਪ੍ਰਾਪਤ ਕੀਤੀ। ਆਓ ਅੱਜ ਆਪਾਂ ਉਸ ਫਤਿਹ ਨੂੰ ਦੁਹਰਾ ਲਈਏ, ਦੋ ਵਾਰ ਵਾਹਿਗੁਰੂ ਸ਼ਬਦ ਦਾ ਕਰੀਏ ਸਿਮਰਨ, ਤੇ ਸਾਧ ਸੰਗਤ ਜੀ ਆਪਣੀ ਹਾਜ਼ਰੀ ਮਨ ਦੀ ਲਵਾ ਲਈਏ। ਕੋਈ ਵੀ ਰਸਨਾ, ਕੋਈ ਵੀ ਮੁੱਖ ਵਾਂਝਾ ਨਾਲ ਜਾਵੇ, ਸਾਰੀ ਸੰਗਤ ਜੋੜ ਕੇ ਹੱਥ ਝੁਕਾ ਕੇ ਸੀਸ ਗੱਜ ਕੇ ਕਹੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਡਭਾਗੇ ਹੋ, ਧੰਨ ਧੰਨ ਦੇ ਜੋਗੋ, ਵੱਡਿਆਂ ਭਾਗਾਂ ਵਾਲੇ ਹੋ। ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ ਪਵਿੱਤਰ ਚਰਨਾਂ ਦੇ ਵਿੱਚ ਜੁੜ ਕੇ ਸਤਿਗੁਰੂ ਰਵਿਦਾਸ ਮਹਾਰਾਜ ਜੀ ਦਾ 646ਵਾਂ ਅਵਤਾਰ ਪੁਰਬ ਮਨਾਇਆ ਜਾ ਰਿਹਾ ਏ, ਅਵਤਾਰ ਪੁਰਬ, ਆਗਮਨ ਪੁਰਬ ਮਨਾਇਆ ਜਾ ਰਿਹਾ ਏ। ਬਹੁਤ ਸਾਰਾ ਮਾਣ ਤੇ ਸਤਿਕਾਰ ਪਹੁੰਚਾਏ ਇੰਦਰਜੀਤ ਸਨ ਆਫ ਚਮਨ ਲਾਲ ਚੁੰਬਰ, ਇਟਲੀ ਵਾਲਾ ਪਰਿਵਾਰ, ਬਹੁਤ ਸਾਰਾ ਮਾਣ ਤੇ ਸਤਿਕਾਰ ਦੇ ਕੇ ਗਏ ਨੇ। ਗੁਰਦੇਵ ਪਾਤਸ਼ਾਹ ਜੀ ਕਿਰਪਾ ਕਰਨ, ਮਨੀ ਇਟਲੀ ਲਾਈਵ ਦੇਖ ਰਹੇ ਨੇ, 100 ਰੁਪਇਆ ਭੇਜ ਰਹੇ ਨੇ। ਭਜਨ ਦੇ ਪੋਤਰੇ ਤੇ ਹਰਮਨ ਨਵਜੋਤ ਚੁੰਬਰ ਗਰੀਸ ਤੋਂ ਬਹੁਤ ਸਾਰਾ ਮਾਣ ਤੇ ਸਤਿਕਾਰ ਆਇਆ ਹੈ। ਚੜ੍ਹਦੀ ਕਲਾ ਦੀ ਅਰਦਾਸ ਬੇਨਤੀ ਜੋਦੜੀ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ ਪਵਿੱਤਰ ਚਰਨਾਂ ਦੇ ਵਿੱਚ ਕਰਦਾ ਹਾਂ। ਗੁਰਦੇਵ ਪਾਤਸ਼ਾਹ ਜੀ ਕਿਰਪਾ ਕਰਨ, ਹੋਰ ਵੀਰਾਂ ਵੱਲੋਂ, ਬਜ਼ੁਰਗਾਂ ਵੱਲੋਂ, ਨੌਜਵਾਨਾਂ ਵੱਲੋਂ, ਬੱਚਿਆਂ ਵੱਲੋਂ, ਮਾਈਆਂ ਵੱਲੋਂ, ਮਾਤਾਵਾਂ ਵੱਲੋਂ ਬਹੁਤ ਸਾਰਾ ਮਾਣ ਤੇ ਸਤਿਕਾਰ ਢਾਡੀ ਜੱਥੇ ਨੂੰ ਪਹੁੰਚ ਰਿਹਾ ਹੈ। ਆਪ ਸੰਗਤਾਂ ਦੇ ਮਾਣ ਤੇ ਸਤਿਕਾਰ ਅੱਗੇ ਦਾਸਾਂ ਦਾ ਸੀਸ ਝੁੱਕ ਜਾਂਦਾ ਹੈ। ਜਦੋਂ ਅਸੀਂ ਆ ਕੇ ਗੱਡੀ ਲਾਈ ਨਾ, ਗੱਡੀ ਦੇ ਵਿੱਚੋਂ ਉਤਰੇ ਇਧਰੋਂ ਵੀਰ ਮੇਰਾ ਸੋਢੀ ਰਾਮ ਦਰਵਾਜ਼ੇ ਤੇ ਮਿਲਿਆ ਤੇ ਅਸੀਂ ਹੱਸਣ ਲੱਗ ਪਏ, ਵੀ ਸੋਢੀ ਰਾਮ ਤੇਰੇ ਵੱਲ 1100 ਰੁਪਈਆ ਬਣਦਾ ਅੱਜ, ਤੇ ਕਹਿੰਦਾ ਲੈ ਵੀ ਮੈਂ ਅੱਜ ਦੇ ਹੀ ਦੇਣੇ। ਤੇ ਨਾਲ ਨਾਂ ਲਿਖਾਇਆ, ਕੀ ਨਾਂ ਲਿਖਾਇਆ, ਰਕੇਸ਼ ਕੁਮਾਰ ਮਹੇ, ਪਤਨੀ ਜਸਵਿੰਦਰ ਕੌਰ, ਕਹਿੰਦੇ ਲਾਈਵ ਦੇਖਿਆ ਉਹਨਾਂ ਨੇ ਪ੍ਰੋਗਰਾਮ ਕੱਲ ਨਗਰ ਕੀਰਤਨ ਦੇ ਵਿੱਚ ਹਾਜ਼ਰੀਆਂ ਲਵਾਈਆਂ। ਸਤ ਸੰਗਤ ਜੀ ਉਹ ਉਹਨਾਂ ਵੱਲੋਂ 1100 ਰੁਪਈਆ ਢਾਡੀ ਜੱਥੇ ਨੂੰ ਸਪੈਸ਼ਲ ਪਹੁੰਚਾਏ। ਮੈਂ ਚੜ੍ਹਦੀ ਕਲਾ ਦੀ ਅਰਦਾਸ ਬੇਨਤੀ ਜੋਦੜੀ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ ਪਵਿੱਤਰ ਚਰਨਾਂ ਦੇ ਵਿੱਚ ਕਰਦਾ ਹਾਂ। ਆਰ ਕੇ ਮਹਿਮੀ ਜੀ 100 ਰੁਪਈਆ ਭੇਜ ਰਹੇ ਨੇ, ਰਕੇਸ਼ ਕੁਮਾਰ ਮਹੇ, ਪਤਨੀ ਜਸਵਿੰਦਰ ਕੌਰ ਜੂਕੇ, 1100 ਰੁਪਈਆ ਇਹਨਾਂ ਵੱਲੋਂ ਆਇਆ ਤੇ ਆਰ ਕੇ ਮਹਿਮੀ 100 ਰੁਪਈਆ ਭੇਜ ਰਹੇ ਨੇ। ਬਲੈਤੀਆ ਪਾਖਰ ਰਾਮ ਟੂਰਾ 200 ਰੁਪਈਆ ਭੇਜ ਰਹੇ ਨੇ। ਕੁਸ਼ਲਿਆ ਦੇਵੀ ਜੀ ਉਹਨਾਂ ਵੱਲੋਂ 100 ਰੁਪਈਆ ਆਇਆ ਹੈ। ਹਰਵੰਸ ਲਾਲ ਮਹੇ ਬੈਲਜੀਅਮ ਵਾਲੇ, ਇਹਨਾਂ ਦੇ ਘਰ ਕੱਲ ਅਸੀਂ ਜਿਹੜਾ ਚਾਹ ਪਾਣੀ ਦਾ ਪ੍ਰਸ਼ਾਦ ਛਕਿਆ, ਵੀਰ ਪਰਵਿੰਦਰ ਮਹੇ ਮਿਲੇ, ਗੱਲਾਂ ਬਾਤਾਂ ਹੋਈਆਂ, ਜਦੋਂ ਤੁਰਨ ਲੱਗੇ ਤੇ ਸਾਡੀ ਜੇਬ ਦੇ ਵਿੱਚ ਇਹਨਾਂ ਨੇ ਵੀ 1100 ਰੁਪਈਆ ਪਾਇਆ। ਹਰੇਕ ਪੜਾਅ ਦੇ ਉੱਤੇ ਮਾਣ ਤੇ ਸਤਿਕਾਰ ਇਹਨਾਂ ਵੱਲੋਂ ਮਿਲਿਆ, ਸਾਡਾ ਇਹਨਾਂ ਦੇ ਅੱਗੇ ਸੀਸ ਝੁੱਕ ਜਾਂਦਾ। ਇੰਨਾ ਮਾਣ, ਇੰਨਾ ਪਿਆਰ, ਇੰਨਾ ਸਤਿਕਾਰ ਬਖਸ਼ਦੇ ਹੋ ਤੇ ਆਪ ਸਾਰੀ ਸੰਗਤ ਦੀ ਚੜ੍ਹਦੀ ਕਲਾ ਦੀ ਅਰਦਾਸ ਬੇਨਤੀ ਜੋਦੜੀ ਕਰਦਾ। ਅੱਜ ਵੀ ਹਰਵੰਸ ਲਾਲ ਮਹੇ ਬੈਲਜੀਅਮ, ਵੀਰ ਪਰਵਿੰਦਰ ਕੁਮਾਰ ਮਹੇ, ਉਹਨਾਂ ਵੱਲੋਂ 500 ਰੁਪਈਆ ਢਾਡੀ ਜੱਥੇ ਨੂੰ ਪਹੁੰਚਾਏ। ਮੈਂ ਚੜ੍ਹਦੀ ਕਲਾ ਦੀ ਅਰਦਾਸ ਬੇਨਤੀ ਜੋਦੜੀ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ ਪਵਿੱਤਰ ਚਰਨਾਂ ਦੇ ਵਿੱਚ ਕਰਦਾ ਹਾਂ। ਗੋਲਡੀ ਮਹੇ, ਅਜੇ ਕੁਮਾਰ ਮਹੇ, 100 ਰੁਪਈਆ ਆਇਆ ਏ। ਰਾਮਬੰਦਨ ਹਾਂਗਕਾਂਗ, 100 ਰੁਪਈਆ ਆਇਆ ਏ। ਦੀਪ ਮਹੇ, 100 ਰੁਪਈਆ ਆਇਆ ਏ। ਜੋਗਾ ਸਿੰਘ ਟੂਰਾ, 100 ਰੁਪਈਆ ਆਇਆ ਏ। ਮਾਸਟਰ ਸਾਧੂ ਰਾਮ ਜੀ, 100 ਰੁਪਈਆ ਆਇਆ ਏ। ਸ਼ਿਵ ਰਾਮ ਸੱਲਣ, ਇਟਲੀ ਵਾਲੇ, ਉਹਨਾਂ ਵੱਲੋਂ ਵੀ 100 ਰੁਪਈਆ ਪਹੁੰਚਿਆ। ਮੈਂ ਚੜ੍ਹਦੀ ਕਲਾ ਦੀ ਅਰਦਾਸ ਬੇਨਤੀ ਜੋਦੜੀ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ ਪਵਿੱਤਰ ਚਰਨਾਂ ਦੇ ਵਿੱਚ ਕਰਦਾ ਹਾਂ। ਲੱਖ ਖੁਸ਼ੀਆਂ ਪਾਤਸ਼ਾਹੀਆਂ ਜੇ ਸਤਿਗੁਰ ਨਦਰ ਕਰੇ, ਨਿਮਖ ਏਕ ਹਰ ਨਾਮ ਦੇ,
मेरा मन तन शीतल होए, मन शांत ते ठंडा हो जाता जदों शब्द का मीह पैंदा है। अज खुशियां ने, अज चाह ने, क्यों? अज साडे रब दा अवतार पुरब है, अज साडे रब दा जन्म दिहाड़ा है, अज साडे रब दा आगमन पुरब मनाया जा रहा है। मैं सारी संगत नूं दोवें हाथ जोड़ के बेअंत बेअंत वधाई दिंदा हाँ, प्रवान करियो गुरदेव पातशाह जी कृपा करन। आप सारियां संगतां दीआं आसां मुरादां धन धन श्री गुरु ग्रंथ साहिब महाराज जी सतगुर अरदास महाराज जी, आप सारियां संगतां दीआं आसां मुरादां पूरियां करके आप सारी संगत नूं चढ़दी कला दी दात गुरु गुरु जपण दा बल धन श्री गुरु ग्रंथ साहिब महाराज जी सतगुर अरदास महाराज जी ये बख्शिश करन। सत संगत जी, अज असीं बड़भागे हाँ, चंगे कर्म ने सत संगत दीआं घड़ियां दे विच जुड़े होए आ। बिन भागा सत संग ना लब्भै, बिन संगत मैल भरीजे जी। ओ बहुत सरमान ते सत्कार, 100 रुपया ढाडी जत्थे नूं परमजीत जी उन्हां वल्लों पहुंचा। मैं चढ़दी कला दी अरदास बेनती जोदड़ी धन श्री गुरु ग्रंथ साहिब महाराज जी दे पवित्र चरणां दे विच करदा हां। सत संगत जी, वड्डे भाग ने, चंगे कर्म ने, असीं अज सतगुरु अरदास महाराज जी दे अवतार पुरब दे विच जुड़े हां। दुनिया के कोने कोने दे उत्ते सतगुरु अरदास महाराज जी का अवतार पुरब मनाया जांदा। जदों माघ महीना चढ़दा है, सिखां नूं सेवकां नूं चा चढ़दा है, ओ साडे रब दा अवतार पुरब आ गया है। कदे बाजे वजदे ने, कदे ढोल खड़कदे ने, स्पीकरां दे विचों आवाज आउंदी है। की आवाज? आवो सिख सतगुरु के प्यारे हो, गावो सच्ची बाणी, बाणी तां गावो गुरु केरी, बाणियां सिर बाणी बाणी। सत संगत जीओ, सतगुरु अरदास महाराज जी दा अवतार पुरब आ गया, आओ गुरु घर कत्तर होइए, रौनकां वधाइए, संगती रूप जुड़ के सतगुरु अरदास महाराज जी दे चरणां दे विचों खुशियां प्राप्त करिए। धन धन सतगुरु अरदास महाराज जी, कृपा करन सारियां संगतां नूं खुशियां बख्शिश करन। घरां दे विच मेरे गुरदेव पातशाह जी एकात पाक बख्शिश करन। यह आप संगतां दा अज दा जो गुरपुरब मनाया यह सफली हो जाए। सत संगत जी, मेरे गुरदेव पातशाह जी कृपा करन, रहमत करन, सारी संगत दीआं झोलियां खुशियां दे नाल भर देण। यह मैं अरदास बेनती जोदड़ी धन धन श्री गुरु ग्रंथ साहिब महाराज जी दे पवित्र चरणां दे विच करदा। माघ महीना है, इस माघ महीने की पुन्निया नूं मुख रख के यह अवतार पुरब मनाया जाता है। धन धन सतगुरु अरदास महाराज जी जिन्हों का अवतार 1377 कंछी शीर गोवर्धन यूपी की धरती गंगा का कंढा गंगा के किनारे दिते। सत संगत जी, यह जड़ा है मेरे गुरदेव पातशाह जी का अवतार हुंदा है, ते संगतां ने खुशियां मनाईयां ने। सत संगत जी, पिता संतोख दास, माता कलसा देवी जसल गोत दे विच सतगुरु अरदास महाराज जी का अवतार हुंदा। माघ दी पुन्निया बड़भागी हो गई है। सत संगत जी, माघ दी पुन्निया नूं लोक कट्टे हुंदे ने दुनिया दे कोने कोने दे उत्ते, कल्ला इस बोपारामा दी धरती नहीं, जे गल करिए इस इलाके दी, इस इलाके विच नहीं, जे गल करिए पंजाब दी, कल्ली पंजाब दी धरती नहीं, जे गल करिए भारत दी, भारत दी धरती नहीं। सत संगत जी, विदेशां दी धरती दे उत्ते भी सतगुरु अरदास महाराज जी दा अवतार पुरब मनाया जा रहा है। गुरदेव पातशाह रहमतां करदे ने, अज एवें नहीं लाइव प्रोग्राम देख के सतगुरु अरदास महाराज जी दे अवतार पुरब दे विच हाजरियां लवाईयां जा रही, वड्डे माया दे गफ्फे जिहड़े ओह भेजे जा रहे। उन्हां विदेशां दीआं संगतां दी भी मैं चढ़दी कला दी अरदास बेनती जोदड़ी, जिहड़े लाइव तक रहे ने, अज हाजरियां लवा रहे ने, चढ़दी कला दी अरदास बेनती जोदड़ी धन धन श्री गुरु ग्रंथ साहिब महाराज जी दे सतगुरु अरदास महाराज जी दे पवित्र चरणां दे विच करदा हां। प्रधान हरमेश लाल जी जिहड़े बहुत प्यार करदे ने, वह भी अज गुरदेव पातशाह रहमत कर रहे ने, लाइव तक के हाजरियां लवाउंदे ने, होर भी जिन्ने वीर इस नगर दे विचों ने हाजरियां लवाउंदे ने। गुरदेव पातशाह जी दे चरणां दे विच बेनती करदे कि धन श्री गुरु ग्रंथ साहिब महाराज जी सारियां दीआं हाजरियां अपने दर दे उत्ते प्रबान करन। आओ इतिहास दे नाल जुड़न दा जतन करिए, अपने वड्डे वडेरियां दा इतिहास। सत संगत जी, शाना मती इतिहास, धन धन सतगुरु अरदास महाराज जी, नाम तेरो आरती मजन मुरारे,
हर के नाम बिन झूठे सगल पसारे साध संगत जीओ जिन्हां ने ओ रब दी आरती कीती रब दा सिमरन कीता बंदगी कीती आ झूठियां वस्तां दुनियावी वस्तां नूं जड़ाए ओ त्याग दिता एक रब दी इबादत रब दी सिफत सलाह कीती है ओ परमात्मा दे चरणां दे नाल जुड़े ने भगत भगत जग बजिया चो चक्कां विच चमरेटा पाणा गंढे राह विच कुल्ला धर्म टोए ढोर समेटा साध संगत जीओ अज गुरदेव पातशाह जी रहमत कर रहे ने जसविंदर कुमार निका इटली 100 रुपया भेज रहे ने पंजाब इंटरप्राइजेज उन्हां वल्लों भी 100 रुपया आया है चढ़दी कला दी अरदास बेनती जोदड़ी धन श्री गुरु ग्रंथ साहिब महाराज जी दे पवित्र चरणा दे विच करदा हां गुरदेव पातशाह जी कृपा करन रहमत करन चढ़दी कला दी दात गुरु गुरु जपण दा बल बेड़े उन्ना दे भवजल तो पार हो गए राहे पाया कोटे जे राक्षसानू ते सज्जन ठग वर्गे सेवादार हो गए ते क्रोध विच सड़े हुए जो ते सीने तप दे भी ठंडे ठार हो गए पढ़िया सुनिया बढ़िया सुनिया है जिन्हां ने मन ला के ते प्रगट विच यो सारे संसार हो गए ते प्रगट विच यो सारे संसार हो गए धन श्री गुरु नानक देव साहिब महाराज जी दे नाल पहली मिलड़ी झूड़काने दी मंडी दे विच हुंदी है तद धन सतगुरु रविदास महाराज जी दी सत संगत जी और दूसरी मिलनी श्री सुल्तानपुर साहब की धरती के पंजाब की धरती के दुआबे की धरती के उत्ते हुंदी है आप दुआबे की धरती में बिलोंग करते हो सत संगत जी और तीसरी मिलनी धन श्री गुरु नानक देव साहब महाराज जी अपनी उदासियां की आरंभता करते ने ते गुरदेव पातशाह मेरे गुरदेव पातशाह श्री सुल्तानपुर साहब की धरती तो नंघ के अगे दरिया सतलुज मेरे गुरदेव पातशाह लाहौर तलवंडी सैदपुर हरिद्वार अल्मोड़ा अयोध्या प्रयाग बनारस गया मेरे गुरदेव पातशाह जी करदिया करदिया पहुंच जाते ने जो गया प्रयागराज पहुंचते ने इत्थे भाई मरदाना जी पुछते ने धन श्री गुरु नानक देव साहब महाराज जी सच्चे पातशाह हुण किधर नूं जाना है ते धन श्री गुरु नानक देव साहब महाराज जी कहण लगे अज ननकाणे दा ते कांछी दा मेल होणा है एक पासे ननकाणा एक पासे कांछी सत संगत जी ओ गुरदेव पातशाह कहिंदे अज ननकाणे दा ते कांछी दा मेल होवेगा एक पासे धन श्री गुरु नानक देव साहब महाराज जी इह जी कहिंदे रब दे प्यारियां नूं मिलण वास्ते चले आ कांची की धरती के उत्ते पहुंचते ने धन श्री गुरु नानक देव साहब महाराज जी सतगुरु रविदास महाराज जी के नाल मेल हुंदा मिलाप हुंदा ते सत संगत जी आओ जो हुक्म होया सी प्रसंग वीर सोढ़ी राम जी बहुत ही सत्कारयोग अंकल जी शीतल सिंह जी शीतल सेहत खराब होने करके इस गुरु की संगत दे विच हाजरी नहीं लवा सके अरदास बेनती जोदड़ी करदे धन श्री गुरु ग्रंथ साहिब महाराज जी सतगुरु रविदास महाराज जी कृपा करन रहमत करन उन्हां नूं तंदुरुस्ती दी दात देह रोगता दी दात धन श्री गुरु ग्रंथ साहिब महाराज जी बख्शिश करन ये अरदास बेनती जोदड़ी धन श्री गुरु ग्रंथ साहिब महाराज जी दे पवित्र चरणां दे विच करदे आं
जिदने प्रोग्राम बुक कराया, वैसे तो प्रोग्राम पिछले साल ही वीर ने हुक्म कर दिता सी कि मोरले साल दियां तरीकां भी तुसीं नोट कर लवो। प्रोग्राम बुक होया, हुक्म होया कि विजय पाल जी का प्रसंग आप संगत दे नाल सांझा कीता जावे। सत संगत जीओ, सतगुर रविदास महाराज जी ने कांची दी धरती नूं भाक लाए ने, जिवें कि ना गुरु गोबिंद सिंह साहिब महाराज जी इस मात लोक दे उत्ते आउंदे ने, श्री आनंदपुर साहिब दी धरती नूं नौवें पातशाह श्री गुरु तेग बहादुर साहिब महाराज जी ने बसाया, ते बाद विच शहीदी हो जांदी दसवें पातशाह जी ते शहीदी हो जांदी नौवें पातशाह जी ते दसवें पातशाह गुरगद्दी दे उत्ते सभायमान हुंदे। उस समय 22 धार पहाड़ी राजे छोटियां छोटियां रियासतां सन, इसे तरह वह कांछी की धरती के उत्ते भी छोटियां छोटियां रियासतां सन। बहुत सारा माण रौनकी जी उन्हां वल्लों आया है। मैं चढ़ती कला की अरदास बेनती जोदड़ी धन श्री गुरु ग्रंथ साहिब महाराज जी के पवित्र चरणों के विच करदा हां। छोटिया छोटिया रियासतां सन, एक रियासत है उस राजे का नाम है विजय पाल। यह जिहड़ा राजा विजय पाल है, यह बड़ा हंकारी है, यह बड़ा अयाशी है। इन्हें अपना बड़ा दबदबा कांची की धरती के उत्ते बनाया होया अपनी रियासत दे विच, अपने इलाके दे विच। हुण सात संगत जीओ, इहदे कोल धन दौलत बड़ी है, क्योंकि आम जिहड़े राजे महाराजे होया करदे ने, हाकम होया करदे ने, उन्होंने कोल जिहड़ी धन दौलत होया करदी है। बहुत सारा मान ते सत्कार, कमल महे इंग्लैंड 100 रुपया भेज रहे ने, बाबा चिंता जी के नाँ तो 100 रुपया आया है, रजत महे कुशल्या देवी जी 100 रुपया आया है, मनी सन ऑफ राम सर सलण 100 रुपया आया है, गुरमेल महे जस्सी महे 200 रुपया आया है, बिक्की महे सन ऑफ महिंदर पाल 100 रुपया आया है, बलैतिया पाखर राम टूरा 200 रुपया आया है, रवि महे गोरा महे अते लवदीप महे 100 रुपया आया है, मिस्त्री शीतल सिंह जी महे 100 रुपया आया है, रजत महे हिबू महे गोरा मनीष 100 रुपया आया है। मैं चढ़ती कला की अरदास बेनती जोदड़ी धन श्री गुरु ग्रंथ साहिब महाराज जी के पवित्र चरणों के विच करदा हाँ। गुरदेव पातशाह जी कृपा करन, रहमत करन, चढ़ती कला की दात गुरु गुरु जपण का बल धन श्री गुरु ग्रंथ साहिब महाराज जी बख्शिश करन। परमजीत महे 100 रुपया आया है, राहुल वंश विलियन विनियस 100 रुपया आया है, मोहत बहानी 100 रुपया आया है, मोहत कौलधार जर्मन 100 रुपया आया है, विशाल महे जसी महे जूके अते अरोहन महे शातविक महे जर्मन 100 रुपया आया है, सोनू संधि अमन संधि जुगराज जूके तो अते यूएसए तो बहुत सारा माण ते सत्कार पहुंचाए। प्रभजोत महमी इटली सन ऑफ सुरिंदर पाल महमी मैनेजर पंजाब नैशनल बैंक 100-200 रुपया आया है। मैं चढ़दी कला की अरदास नवी संधि मिठापुर तो 100 रुपया आया है। चढ़दी कला की अरदास बेनती जोदड़ी धन श्री गुरु ग्रंथ साहिब महाराज जी के पवित्र चरणों के विच करदा, सतगुर रविदास महाराज जी के पवित्र चरणों के विच करदा, गुरदेव पातशाह जी कृपा करन रहमत करन। चढ़दी कला की दात गुरु गुरु जपण का बल धन श्री गुरु ग्रंथ साहिब महाराज जी बख्शिश करन। इहदे कोल धन दौलत बहुत है, राजा विजय पाल यह राज करदा है। आम जिहड़े राजे हुंदे ने हाकम हुंदे ने इन्हां दे कोल धन दौलत होया करदी है, जमीन जायदाद होया करदी है, नौकर चाकर होया करदे ने। सत संगत जीओ, अज यह जिहड़ा राजा विजय पाल दे कोल धन दौलत बहुत है, यह अपनी मर्जी पकाउंदा है, लोकां नूं डराउंदा है, धमकाउंदा है, इहनू घमंड भी बड़ा है, इहनू हंकार भी बड़ा है। जिवें कांची की धरती दे उत्ते राजा विजय पाल रहिंदा है, गरीबां दे उत्ते कहर ढाउंदा है, जुल्म करदा है, पाप करदा है, उस वेले दा वार्तालाप आप संगतां दे चरणां दे विच ढड जत्था गा के हे इहों कह रहा है।
ਰਾਜਾ ਵਿੱਚ ਪਾਰ ਰਹਿੰਦਾ ਏ
ਸਤਿਕਾਰ ਆਇਆ ਚੜ੍ਹਦੀ ਕਲਾ ਦੀ ਅਰਦਾਸ ਬੇਨਤੀ ਜੋਦੜੀ ਕਰਦਾ ਬਿੰਦੂ ਮਹੇ ਸਪੇਨ ਨੀਲ ਮਹੇ ਸਪੇਨ ਨੀਲਮ ਮਹੇ ਸਪੇਨ ਦਿਸ਼ਾ ਮਹੇ ਸਪੇਨ ਡੀਐਸਪੀ ਮਹੇ ਬਹੁਤ ਸਾਰਾ ਮਨ ਤੇ ਸਤਿਕਾਰ ਪਹੁੰਚਾ ਅਤੇ ਸ੍ਰੀ ਗੁਰੂ ਰਵਿਦਾਸ ਡਾਕਟਰ ਬੀ ਆਰ ਅੰਬੇਦਕਰ ਐਨਆਰਆਈ ਵੈਲਫੇਅਰ ਸੁਸਾਇਟੀ ਰਿਬੂ ਮਹੇ ਗੋਰਾ ਮਹੇ ਬਹੁਤ ਸਾਰਾ ਮਾਣ ਤੇ ਸਤਿਕਾਰ ਢਾਡੀ ਜਥੇ ਨੂੰ ਪਹੁੰਚਾਏ ਮੈਂ ਚੜ੍ਹਦੀ ਕਲਾ ਦੀ ਅਰਦਾਸ ਬੇਨਤੀ ਜੋਦੜੀ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ ਪਵਿੱਤਰ ਚਰਨਾਂ ਦੇ ਵਿੱਚ ਕਰਦਾ ਸੀਤਲ ਦਾਸ ਮਹਿਮੀ ਤਾਰਾ ਰਾਣੀ ਮਹਿਮੀ ਇਟਲੀ ਵਾਲਾ ਪਰਿਵਾਰ 100 ਰੁਪਇਆ ਭੇਜ ਰਿਹਾ ਹੈ ਮੈਂ ਚੜ੍ਹਦੀ ਕਲਾ ਦੀ ਅਰਦਾਸ ਬੇਨਤੀ ਜੋਦੜੀ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ ਪਵਿੱਤਰ ਚਰਨਾਂ ਦੇ ਵਿੱਚ ਕਰਦਾ ਰਾਮ ਲਵਾਇਆ ਕਾਨੂੰਗੋ ਜੀ ਸਰੰਗੀ ਮਾਸਟਰ ਨੂੰ 50 ਰੁਪਏ ਇਨਾਮ ਦੇ ਕੇ ਗਏ ਨੇ ਚੜ੍ਹਦੀ ਕਲਾ ਦੀ ਅਰਦਾਸ ਬੇਨਤੀ ਜੋਦੜੀ ਕਰਦਾ ਬੈਲਜੀਅਮ ਵਾਲਾ ਪਰਿਵਾਰ 100 ਰੁਪਇਆ ਪਹੁੰਚਾ ਬੈਲਜੀਅਮ ਵਾਲੇ ਪਰਿਵਾਰ ਵੱਲੋਂ ਢਾਡੀ ਜਥੇ ਨੂੰ 100 ਰੁਪਇਆ ਪਹੁੰਚਾਏ ਚੜ੍ਹਦੀ ਕਲਾ ਦੀ ਅਰਦਾਸ ਬੇਨਤੀ ਜੋਦੜੀ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ ਪਵਿੱਤਰ ਚਰਨਾਂ ਦੇ ਵਿੱਚ ਕਰਦਾ ਹਾਂ ਲਾਲੀ USA 100 ਰੁਪਇਆ ਆਇਆ ਏ ਗੁਰਮੀਤ ਕੌਰ UK 100 ਰੁਪਇਆ ਆਇਆ ਏ ਲਾਡੀ ਸੱਲਣ ਇਟਲੀ 100 ਰੁਪਇਆ ਆਇਆ ਏ ਭਾਵਨਾ ਮਹਿਮੀ ਕੈਨੇਡਾ 100 ਰੁਪਇਆ ਆਇਆ ਏ ਰੋਹਿਤ ਚੁੰਬਰ ਸਨ ਆਫ ਇੰਦਰਜੀਤ ਚੁੰਬਰ 100 ਰੁਪਇਆ ਆਇਆ ਏ ਮਾਸਟਰ ਸਾਧੂ ਰਾਮ 100 ਰੁਪਇਆ ਆਇਆ ਏ ਰਾਹੁਲ ਬੰਸ਼ ਵਿਵੀਅਨ ਅਤੇ ਇਹਨਾਂ ਵੱਲੋਂ ਵੀ ਬਹੁਤ ਸਾਰਾ ਮਾਣ ਤੇ ਸਤਿਕਾਰ ਆਇਆ ਇਹਨਾਂ ਵੱਲੋਂ 100 ਰੁਪਇਆ ਬੂਟਾ ਰਾਮ ਟੂਰਾ 100 ਰੁਪਇਆ ਪਹੁੰਚਾ ਮੈਂ ਚੜ੍ਹਦੀ ਕਲਾ ਦੀ ਅਰਦਾਸ ਬੇਨਤੀ ਜੋਦੜੀ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ ਪਵਿੱਤਰ ਚਰਨਾਂ ਦੇ ਵਿੱਚ ਕਰਦਾ ਹਾਂ ਡਾਕਟਰ ਮੋਹਨ ਲਾਲ ਮਹਿਮੀ 100 ਰੁਪਇਆ ਭੇਜ ਰਹੇ ਨੇ ਅਮਰਜੀਤ ਟੂਰਾ 100 ਰੁਪਇਆ ਭੇਜ ਰਹੇ ਨੇ ਬਖਸ਼ੀਸ਼ ਲਾਲ ਟੂਰਾ 100 ਰੁਪਇਆ ਭੇਜ ਰਹੇ ਨੇ ਆਪ ਸੰਗਤਾਂ ਦਾ ਸਾਧ ਸੰਗਤ ਜੀ ਉਹ ਸੇਵਾ ਦੇ ਨਾਲ ਜਿਹੜੀ ਇਹ ਸੇਵਾ ਕਮਾ ਕੇ ਆਪਣੇ ਆਪ ਨੂੰ ਜਿਹੜਾ ਇਹ ਮਹੇ ਮਹੱਲਾ ਏ ਉਹ ਆਪਣੇ ਆਪ ਨੂੰ ਵਡਭਾਗਾ ਬਣਾ ਰਿਹਾ ਏ ਠੰਡਾ ਜਿਹੜਾ ਏ ਕੋਲਡ ਡਰਿੰਕ ਆਪ ਸੰਗਤਾਂ ਨੂੰ ਛਕਾਇਆ ਜਾ ਰਿਹਾ ਏ ਮੈਂ ਚੜ੍ਹਦੀ ਕਲਾ ਦੀ ਕੇ 100 ਰੁਪਇਆ ਆਇਆ ਏ ਰਵੀ ਕੁਮਾਰ ਮਹਿਮੀ ਅਤੇ ਰਜਿੰਦਰ ਕੁਮਾਰ ਮਹਿਮੀ 500 ਰੁਪਇਆ ਆਇਆ ਏ ਪ੍ਰੇਮਪਾਲ ਮਹੇ ਆਪਣੇ ਪੁੱਤਰ ਕਮਲ ਮਹੇ UK ਤੋਂ UK ਦੇ ਨਾਂ ਤੋਂ 100 ਰੁਪਇਆ ਭੇਜ ਰਹੇ ਨੇ ਗੁਰਨਾਮ ਟੂਰਾ ਸਾਨੋ ਪਾਖਰ ਰਾਮ ਟੂਰਾ ਅਤੇ ਸਾਧ ਸੰਗਤ ਜੀ ਉਹ ਬੂਟਾ ਰਾਮ ਟੂਰਾ ਉਹਨਾਂ ਵੱਲੋਂ ਵੀ 100 ਰੁਪਇਆ ਢਾਡੀ ਜਥੇ ਨੂੰ 200 ਰੁਪਇਆ ਢਾਡੀ ਜਥੇ ਨੂੰ ਪਹੁੰਚਾਏ ਚੜ੍ਹਦੀ ਕਲਾ ਦੀ ਅਰਦਾਸ ਬੇਨਤੀ ਜੋਦੜੀ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ ਪਵਿੱਤਰ ਚਰਨਾਂ ਦੇ ਵਿੱਚ ਕਰਦਾ ਹਾਂ ਹਰੀ ਕੁਮਾਰ ਸੱਲਣ ਦੀਪਕਾ ਸੱਲਣ ਬਹੁਤ ਸਾਰਾ ਮਾਣ ਤੇ ਸਤਿਕਾਰ ਢਾਡੀ ਜਥੇ ਨੂੰ ਪਹੁੰਚਾ ਅਬੇ ਅਤੇ ਹਰਜੋਤ ਇਹਨਾਂ ਵੱਲੋਂ ਵੀ 100 ਰੁਪਇਆ ਪਹੁੰਚਾ ਧੀਰਜ ਸੱਲਣ 100 ਰੁਪਇਆ ਪਹੁੰਚਾਏ ਚੜ੍ਹਦੀ ਕਲਾ ਦੀ ਅਰਦਾਸ ਬੇਨਤੀ ਜੋਦੜੀ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ ਪਵਿੱਤਰ ਚਰਨਾਂ ਦੇ ਵਿੱਚ ਕਰਦਾ ਹਾਂ ਗੁਰਦੇਵ ਪਾਤਸ਼ਾਹ ਜੀ ਕਿਰਪਾ ਕਰਨ ਰਹਿਮਤ ਕਰਨ ਜਿੱਥੇ ਵੀਰਾਂ ਵੱਲੋਂ ਬਜ਼ੁਰਗਾਂ ਵੱਲੋਂ ਨੌਜਵਾਨਾਂ ਵੱਲੋਂ ਮਾਣ ਤੇ ਸਤਿਕਾਰ ਉੱਥੇ ਮਾਈਆਂ ਵੱਲੋਂ ਮਾਤਾਵਾਂ ਵੱਲੋਂ ਬੱਚਿਆਂ ਵੱਲੋਂ ਮਾਣ ਤੇ ਸਤਿਕਾਰ ਪਹੁੰਚ ਰਿਹਾ ਹੈ ਮੈਂ ਚੜ੍ਹਦੀ ਕਲਾ ਦੀ ਅਰਦਾਸ ਬੇਨਤੀ ਜੋਦੜੀ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ ਪਵਿੱਤਰ ਚਰਨਾਂ ਦੇ ਵਿੱਚ ਕਰਦਾ ਹਾਂ ਸਤਿ ਸੰਗਤ ਜੀਓ ਅੱਜ ਦਾ ਪ੍ਰੋਗਰਾਮ ਲਾਈਵ ਦਿਖਾਇਆ ਜਾ ਰਿਹਾ ਹੈ ਪੰਜਾਬ ਲਾਈਵ TV ਦੇ ਉੱਤੇ ਇਸ ਚੈਨਲ ਦੇ ਉੱਤੇ ਜਦੋਂ ਲੋਕਡਾਊਨ ਲੱਗਾ ਸੀ ਨਾ ਜਪਜੀ ਸਾਹਿਬ ਦੀ ਬਾਣੀ ਮੇਰੇ ਜਿਹੜਾ ਇਹ ਵੀਰ ਗੁਰਪ੍ਰੀਤ ਸਿੰਘ ਉੱਪਲ ਮੇਰਾ ਵੀਰ ਹੈ ਬਹੁਤ ਪਿਆਰ ਕਰਦਾ ਜਦੋਂ ਮਿਲਦਾ ਅਸੀਂ ਕਾਫੀ ਚਿਰ ਇਕੱਠੇ ਵੀ ਰਹੇ ਹਾਂ ਸਤ ਸੰਗਤ ਜੀਓ ਇਸ ਵੀਰ ਦੇ ਨਾਲ ਦਾਸ ਦਾ ਗੂੜਾ ਪਿਆਰ ਹੈ ਇਸ ਵੀਰ ਵੱਲੋਂ ਜਪਜੀ ਸਾਹਿਬ ਦੀ ਜਿਹੜੀ ਬਾਣੀ ਹੈ ਉਹ ਦਾਸ ਦੀ ਜਵਾਨੀ ਰਿਕਾਰਡ ਕਰਵਾ ਕੇ ਇਸ ਚੈਨਲ ਦੇ ਉੱਤੇ ਚਲਾਈ ਗਈ ਸੀ ਮੈਂ ਇਸ ਵੀਰ ਦੀ ਵੀ ਚੜ੍ਹਦੀ ਕਲਾ ਦੀ ਅਰਦਾਸ ਬੇਨਤੀ ਜੋਦੜੀ ਦਿਲ ਦੀ ਗਹਿਰਾਈ ਦੇ ਵਿੱਚੋਂ ਤਹਿ ਦਿਲੋਂ ਧੰਨਵਾਦ ਕਰਦਾ ਹਾਂ ਜੋ ਪ੍ਰਬੰਧਕ ਵੀਰਾਂ ਦੇ ਹੁਕਮ ਨੂੰ ਪ੍ਰਵਾਨ ਕਰਦਿਆਂ ਹੋਇਆ ਇਹ ਅੱਜ ਦਾ ਪ੍ਰੋਗਰਾਮ ਲਾਈਵ ਚਲਾਉਣ ਵਾਸਤੇ ਆਪਣੀ ਟੀਮ ਨੂੰ ਲੈ ਕੇ ਪਹੁੰਚੇ ਨੇ ਸਾਰੀ ਟੀਮ ਦੀ ਚੜ੍ਹਦੀ ਕਲਾ ਦੀ ਅਰਦਾਸ ਬੇਨਤੀ ਜੋਦੜੀ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ ਪਵਿੱਤਰ ਚਰਨਾਂ ਦੇ ਵਿੱਚ ਕਰਦਾ ਹਾਂ ਹੁਣ ਇੱਕ ਪਾਸੇ ਹੈ ਪਾਪੀ ਰਾਜਾ ਜ਼ੁਲਮੀ ਰਾਜਾ ਕੈਰੀ ਰਾਜਾ ਅਯਾਸ਼ੀ ਰਾਜਾ ਰਾਜਾ ਵਿਜੇਪਾਲ ਜਿਹੜਾ ਲੋਕਾਂ ਦੇ ਉੱਤੇ ਜ਼ੁਲਮ ਕਰਦਾ ਹੈ ਕਹਿਰ ਢਾਉਂਦਾ ਹੈ ਪਾਪ ਕਰਦਾ ਹੈ ਜਿਹੜਾ ਗਰੀਬਾਂ ਦੇ ਉੱਤੇ ਅਤਿਆਚਾਰ ਕਰਦਾ ਹੈ ਮਾੜੇ ਦੇ ਉੱਤੇ ਅਤਿਆਚਾਰ ਕਰਦਾ ਹੈ ਇਹਨੂੰ ਆਪਣੀ ਮਾਇਆ ਦਾ ਆਪਣੀ ਦੌਲਤ ਦਾ ਬੜਾ ਇਹਨੂੰ ਹੰਕਾਰ ਹੈ ਮਾਣ ਹੈ ਇਹ ਘਮੰਡੀ ਹੈ ਇਹ ਆਪਣੀਆਂ ਮਰਜ਼ੀਆਂ ਪਗਾਉਂਦਾ ਹੈ ਕੀ ਕਰਦਾ ਹੈ ਜਿਹੜੀ ਔਰਤ ਇਹਨੂੰ ਪਸੰਦ ਆ ਜਾਂਦੀ ਹੈ ਉਹਦੇ ਨਾਲ ਇਹ ਧੱਕੇ ਦੇ ਨਾਲ ਜਿਹੜਾ ਸ਼ਾਦੀ ਕਰ ਲੈਂਦਾ ਵਿਆਹ ਕਰ ਲੈਂਦਾ ਆਪਣੇ ਮਹਿਲਾਂ ਦੇ ਵਿੱਚ ਪਾ ਲੈਂਦਾ ਹੈ ਸਤ ਸੰਗਤ ਜੀਓ
एक कांची दी धरती दे उत्ते रहिंदा, एक पासे जुलमी पापी कैरी ते कमंडी ए राजा विजयपाल, एक पासे आ दया दी मूरत क्रांतिकारी और रब नू हर वेले अपने हृदय दे विच वसा के रखण वाले रब दा रूप आप नारायण कला धार जग में परवरियो सतगुरु रविदास महाराज जी अपने इस कांची दी धरती दे उत्ते घर दे विच इक कुल्ली बना के सतगुरु रविदास महाराज जी माता कलसा दी कुख नू जिन्हां ने भाग लाए ने जिन्हां ने सात संगत जी पिता संतोख दास दे बेड़े नू भाग लाए ने क्योंकि हरेक मां चाहुंदी है ओदी गोद दे विच इक पुत्तर खेडे चा पूरे करे लाड पूरे करे अपने पुत्रां दे नाल चा पूरे करके लाड पूरे करके एक खुशियां मनावे मां राणी होवे पटराणी होवे साधनी होवे फकीरनी होवे कलजुगी होवे सतजुगी होवे हरेक मां दे मन दी आस होया करदी है ओदी गोद दे विच इक पुत्तर खेडे अपने पुत्र दे नाल चा पूरे करे अज माता कलसा देवी दी कुक नू भाग लगे ने ओ माघ दी पुन्निया दे ते सतगुरु रविदास महाराज जी ने अवतार धारिया सी एक पासे सतगुरु रविदास महाराज जी अपने घर दे विच ओ रब दी बंदगी करदे ने सिमरन करदे ने ओ नीचा दा ओ नीवियां दा ओ गरीबां दा ओ सहारा बणदे ने ਉਹਨਾਂ ਗਰੀਬਾਂ ਨੂੰ ਆਪਣੇ ਗਲ ਦੇ ਨਾਲ ਲਾਉਂਦੇ ਨੇ ਇੱਕ ਪਾਸੇ ਆ ਉਹ ਰਾਜਾ ਵਿਜੇਪਾਲ ਉਹ ਗਰੀਬਾਂ ਦੇ ਉੱਤੇ ਜ਼ੁਲਮ ਕਰਦਾ ਏ ਪਾਪ ਕਰਦਾ ਏ ਕਹਿਰ ਢਾਉਂਦਾ ਏ ਇੱਕ ਪਾਸੇ ਮਾਂ ਕਲਸਾ ਦੇ ਵਿਹੜੇ ਦੇ ਵਿੱਚ ਰੱਬ ਵਸਦਾ ਏ ਪਿਤਾ ਸੰਤੋਖ ਦਾਸ ਦੇ ਵਿਹੜੇ ਵਿੱਚ ਰੱਬ ਵਸਦਾ ਏ ਸਤਿਗੁਰ ਰਵਿਦਾਸ ਮਹਾਰਾਜ ਜੀ ਜਿਵੇਂ ਇਸ ਕਾਂਚੀ ਦੀ ਧਰਤੀ ਨੂੰ ਭਾਗ ਲਾ ਰਹੇ ਨੇ ਗਰੀਬਾਂ ਦਾ ਸਹਾਰਾ ਬਣ ਰਹੇ ਨੇ ਮਾੜਿਆਂ ਦੀ ਢਾਲ ਬਣ ਰਹੇ ਨੇ ਉਹਨਾਂ ਲਾਈਨਾਂ ਦਾ ਵੇਰਵਾ ਆਪ ਸੰਗਤਾਂ ਦੇ ਚਰਨਾਂ ਦੇ ਵਿੱਚ ਆਪਣੇ ਘਰ ਦੇ ਵਿੱਚ ਚਮਾਰ ਜਾਤ ਦੇ ਵਿੱਚ ਜੋ ਜੋੜੇ ਗੰਢਣ ਦਾ ਕੰਮ ਕਰਦੇ ਨੇ ਸਤਿਗੁਰ ਰਵਿਦਾਸ ਮਹਾਰਾਜ ਜੀ ਉਹਨਾਂ ਲਾਈਨਾਂ ਦਾ ਵੇਰਵਾ ਆਪ ਸੰਗਤਾਂ ਦੇ ਚਰਨਾਂ ਦੇ ਵਿੱਚ ਦਾਸ ਦੇ ਸਾਥੀ ਕਮਲਜੀਤ ਸਿੰਘ ਕਮਲ ਪਿੰਡ ਚੱਕਕੁਰਦ ਨਜ਼ਦੀਕ ਨਗੋਦਰ ਸਰੰਗੀ ਮਾਸਟਰ ਪ੍ਰਭਦੀਪ ਸਿੰਘ ਸੋਢੀ ਪਿੰਡ ਬੁੱਢਣਵਾਲ ਨਜ਼ਦੀਕ ਸ਼ਾਹਕੋਟ ਇਧਰਲਾ ਢਾਡੀ ਹਰਪ੍ਰੀਤ ਸਿੰਘ ਸਿੱਧੂ ਪਿੰਡ ਪਠੜ ਨਜ਼ਦੀਕ ਤਰਨਤਾਰਨ ਦਾਸ ਪ੍ਰਦੀਪ ਸਿੰਘ ਪਾਂਧੀ ਪਿੰਡ ਸ਼ਮਸ਼ਾਬਾਦ ਨਜ਼ਦੀਕ ਨੂਰਮਹਿਲ ਵਾਲਾ ਢਾਡੀ ਜੱਥਾ ਆਪ ਸੰਗਤਾਂ ਦੇ ਚਰਨਾਂ ਦੇ ਵਿੱਚ ਹੇ ਇਉਂ ਕਹਿੰਦਾ ਹੈ ਸਾਡੇ ਬੇੜੇ ਵਿੱਚ ਰੱਬ ਵਸਦਾ
बहुत ही सत्कारयोग गौरबटूरा 100 रुपया आया है। लाडी साबी आकाश सलन परिवार 200 रुपया आया है। बबली महे यूएसए
की अरदास बेनती जोदड़ी करता हाँ। मोहन लाल महे कनेडियन, कश्मीर लाल महे, प्रेम पाल महे जूके वालों के ब्रदर ने उन्होंने वालों बहुत सारा माण से सत्कार पहुंचाए। 200 रुपया ढड जितने पहुंचा मैं चढ़ती कला की अरदास बेनती जोदड़ी धन श्री गुरु ग्रंथ साहिब महाराज जी के पवित्र चरणों के करता हाँ। नवनीत कौर पोत्री बलजीत मैमी बहुत सारा माण से सत्कार पहुंचा। हनी महे, एक नूर महे, गुरदीप महे आस्ट्रेलिया, रशपाल कौर जी 200 रुपया इन्होंने ना तो दे के गए ने। मैं चढ़ती कला की अरदास बेनती जोदड़ी धन श्री गुरु ग्रंथ साहिब महाराज जी के पवित्र चरणों के करता हाँ। दीपक टूरा इटली, दीपक टूरा बहुत सारा माण से सत्कार आया है। अजीत कुमार मैमी इटली 50 रुपये आए ने। मैं चढ़ती कला की अरदास बेनती जोदड़ी धन श्री गुरु ग्रंथ साहिब महाराज जी के पवित्र चरणों के करता हाँ। गुरदेव पातशाह जी कृपा करन, रहमत करन, चढ़ती कला की दात गुरु गुरु जपण का बल धन श्री गुरु ग्रंथ साहिब महाराज जी बख्श करन। सत संगत जीओ, हुण एक पासे कांची दे विच राजा विजयपाल कहर करदा जुलम करदा पाप ढाउंदा, एक पासे सतगुरु रविदास महाराज जी गरीबां दा सहारा बनदे ने, सतगुरु रविदास महाराज जी गरीबां दी ढाल बनदे ने, माड़ियां दे हामी बनदे ने। सतगुरु रविदास महाराज जी जिथे नीच नीच कह के दरकारिया जांदा सी, पटकारिया जांदा सी, सतगुरु रविदास महाराज जी ने सानू हक लैके दिते बाणी पढ़न दे, सिमरन करन दे, सेवा करन दे। अज साडे दस्तारां सजियां होईयां ने, इह सतगुरु रविदास महाराज जी दी देण है। ये जड़िया सरदारियां असी अज माणदे आ, ये सतगुरु रविदास महाराज जी दी देण है। ये एहो जिहा दरबार है, इत्थे जिहड़ा शरदा दे नाल आउंदा है वो झोलियां भर के लै जांदा है। कई सतगुरु
ਮਾਨਤੇ ਸਤਕਾਰ ਪਹੁੰਚਾ ਚੜ੍ਹਦੀ ਕਲਾ ਦੀ ਅਰਦਾਸ ਬੇਨਤੀ ਜੋਦੜੀ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ ਪਵਿੱਤਰ ਚਰਨਾਂ ਦੇ ਵਿੱਚ ਕਰਦਾ ਅੱਜ ਗੰਗਾ ਮਨ ਦੇ ਵਿੱਚ ਸੱਚੀ ਸ਼ਰਧਾ ਲੈ ਕੇ ਆਪਣਾ ਤਨ ਮਨ ਗੁਰਾਂ ਦੇ ਚਰਨਾਂ ਦੇ ਵਿੱਚ ਸੌਂਪ ਕੇ ਅੱਜ ਸਤਿਗੁਰੂ ਅਮਦਾਸ ਮਹਾਰਾਜ ਜੀ ਦੇ ਚਰਨਾਂ ਦੇ ਵਿੱਚ ਜਿਵੇਂ ਆ ਕੇ ਦੀਦਾਰ ਪਾਉਂਦੀ ਹੈ ਜਿਵੇਂ ਦਰਸ਼ਨ ਕਰਦੀ ਹੈ ਆਪ ਸੰਗਤਾਂ ਦੇ ਚਰਨਾਂ ਰੂਪ ਧਾਰਨ ਕਰਕੇ ਸਤਿਗੁਰ ਅਮਦਾਸ ਮਹਾਰਾਜ ਜੀ ਦੇ ਦੀਦਾਰ ਪਾਉਣ ਵਾਸਤੇ ਜਿਵੇਂ ਕਾਲੀ ਗਊ ਦਾ ਰੂਪ ਧਾਰਨ ਕਰਕੇ ਜਾਂਦੀ ਤੇ ਚਿੱਟੀ ਗਊ ਦਾ ਰੂਪ ਧਾਰਨ ਕਰਕੇ ਆਉਂਦੀ ਹੈ ਉਸ ਸਮੇਂ ਦਾ ਵਾਰਤਾਲਾਪ ਆਪ ਸੰਗਤਾਂ ਦੇ ਚਰਨਾਂ ਦੇ ਵਿੱਚ ਢਾਡੀ ਜੱਥਾ ਹੇ ਇਉਂ ਕਹਿੰਦਾ
माता गंगा जी गुरु दा दीदार पावदी, माता गंगा जी गुरु दा दीदार पावदी। तहे दिलों धन्नवाद आप संगत वालों बहुत सारा माण ते सत्कार ढाडी जत्थे नूं पहुंच रहा। मैं चढ़दी कला की अरदास बेनती जोधड़ी धन श्री गुरु ग्रंथ साहिब महाराज जी दे पवित्र चरणों के करता हाँ। गुरदेव पातशाह जी कृपा करन जिन्हां खजानिया चो माया आई सो खजाने भरपूर कालकंठ कचूर अपने चरणों के नाल ला के धन धन श्री गुरु ग्रंथ साहिब महाराज जी सतगुरु रविदास महाराज जी अपने दरो घरों नामदान दियां दातां दे के सारी संगत नूं नवाजण। ये अरदास बेनती जोधड़ी धन धन श्री गुरु रविदास महाराज जी ਅਤੇ ਧੰਨ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ ਪਵਿੱਤਰ ਚਰਨਾਂ ਦੇ ਵਿੱਚ ਕਰਦਾ ਹਾਂ। ਹੁਣ ਇੱਕ ਪਾਸੇ ਸਤਿਗੁਰ ਅਰਦਾਸ ਮਹਾਰਾਜ ਜੀ ਬੰਦਗੀ ਕਰਦੇ ਨੇ, ਸਿਮਰਨ ਕਰਦੇ ਨੇ, ਪਰਮਾਤਮਾ ਦੇ ਚਰਨਾਂ ਦੇ ਨਾਲ ਜੁੜੇ ਹੋਏ ਨੇ, ਤੇ ਸਾਧ ਸੰਗਤ ਜੀ ਉਹ ਗੰਗਾ ਵੀ ਸਤਿਗੁਰ ਅਰਦਾਸ ਮਹਾਰਾਜ ਜੀ ਦੇ ਚਰਨਾਂ ਦੀ ਦਾਸੀ ਬਣ ਗਈ ਹੈ। ਸਤਿਗੁਰ ਅਰਦਾਸ ਮਹਾਰਾਜ ਜੀ ਦੇ ਚਰਨਾਂ ਦੇ ਵਿੱਚ ਗਊ ਦਾ ਰੂਪ ਧਾਰਨ ਕਰਕੇ ਆਉਂਦੀ ਹੈ, ਤੇ ਸਾਧ ਸੰਗਤ ਜੀ ਉਹ ਕਾਲੀ ਗਊ ਦਾ ਰੂਪ ਧਾਰਨ ਕਰਕੇ ਆਇਆ ਕਰਦੀ ਹੈ, ਤੇ ਚਿੱਟੀ ਗਊ ਦਾ ਰੂਪ ਧਾਰਨ ਕਰਕੇ ਜਿਹੜੇ ਪਾਪ ਖਤਮ ਕਰਕੇ ਸਤਿਗੁਰ ਅਰਦਾਸ ਮਹਾਰਾਜ ਜੀ ਦੇ ਚਰਨਾਂ ਦੇ ਵਿੱਚ ਵਾਪਸ ਜਾਂਦੀ ਹੈ। ਸੁਖਰਾਜ ਜੁਬਰਾਜ ਸੋਂਦੀ 100 ਰੁਪਈਆ USA ਤੋਂ ਪਹੁੰਚਾਏ, ਗੁਰਬਾਜ ਸਿੰਘ 200 ਰੁਪਈਆ ਅਤੇ ਗੌਰਵ ਸੱਲਣ ਅਤੇ ਤਰਨ ਸੱਲਣ 100 ਰੁਪਈਆ ਪਹੁੰਚਾਏ, ਸ਼ਕਤੀ ਮਨਦੀਪ UK 100 ਰੁਪਈਆ ਪਹੁੰਚਾਏ, ਸੰਦੀਪ ਸੱਲਣ UK 500 ਰੁਪਈਆ ਪਹੁੰਚਾਇਆ। ਮੈਂ ਚੜ੍ਹਦੀ ਕਲਾ ਦੀ ਅਰਦਾਸ ਬੇਨਤੀ ਜੋਦੜੀ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ ਪਵਿੱਤਰ ਚਰਨਾਂ ਦੇ ਵਿੱਚ ਕਰਦਾ ਹਾਂ। ਗੁਰਮੇਲ ਮਹੇ, ਜੱਸੀ ਮਹੇ, ਵਿਸ਼ਾਲ ਮਹੇ 100 ਰੁਪਈਆ ਆਇਆ ਏ। ਗੁਰਮੇਲ ਮਹੇ UK ਸਾਧ ਸੰਗਤ ਜੀਓ ਇਹਨਾਂ ਵੱਲੋਂ, ਵਿਜੇ ਮਹੇ ਜਰਮਨ ਤੋਂ ਇਹਨਾਂ ਵੱਲੋਂ ਵੀ 100 ਰੁਪਈਆ ਢਾਡੀ ਜਥੇ ਨੂੰ ਪਹੁੰਚਾ। ਮੈਂ ਚੜ੍ਹਦੀ ਕਲਾ ਦੀ ਅਰਦਾਸ ਬੇਨਤੀ ਜੋਦੜੀ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ ਪਵਿੱਤਰ ਚਰਨਾਂ ਦੇ ਵਿੱਚ ਕਰਦਾ ਹਾਂ। ਕਮਲ ਚੁੰਬਰ, ਬਲਦੇਵ ਚੁੰਬਰ, ਨਿਰਮਲ ਚੰਦ ਜੀ ਦੇ ਪੁੱਤਰ ਗ੍ਰੀਸ ਤੋਂ 100 ਰੁਪਈਆ ਪਹੁੰਚਾਏ। ਚੜ੍ਹਦੀ ਕਲਾ ਦੀ ਅਰਦਾਸ ਬੇਨਤੀ ਜੋਦੜੀ ਕਰਦਾ ਹਾਂ। ਇਸ ਲਈ ਮਹਿਮੀ 100 ਰੁਪਈਆ ਭੇਜ ਰਹੇ ਨੇ, ਸਰਬਜੀਤ ਕੌਰ ਅਤੇ ਪ੍ਰਸ਼ੋਤਮ ਲਾਲ ਮਹੇ ਪਰਿਵਾਰ 100 ਰੁਪਈਆ ਆਇਆ ਏ। ਮਨਜੋਤ, ਗੁਰਪ੍ਰੀਤ ਅਤੇ ਇਹ ਅਮਰਜੀਤ ਸਿੰਘ ਆਪਣੇ ਪੁੱਤਰਾਂ ਦੇ ਨਾਂ ਤੋਂ 100 ਰੁਪਈਆ ਦੇ ਕੇ ਗਏ ਨੇ। ਚੜ੍ਹਦੀ ਕਲਾ ਦੀ ਅਰਦਾਸ ਬੇਨਤੀ ਜੋਦੜੀ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ ਚਰਨਾਂ ਦੇ ਵਿੱਚ ਕਰਦਾ ਹਾਂ। ਗੁਰਦੇਵ ਪਾਤਸ਼ਾਹ ਜੀ ਕਿਰਪਾ ਕਰਨ, ਰਹਿਮਤ ਕਰਨ, ਚੜ੍ਹਦੀ ਕਲਾ ਦੀ ਦਾਤ, ਗੁਰੂ ਗੁਰੂ ਜਪਣ ਦਾ ਬਲ, ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ ਪਵਿੱਤਰ ਚਰਨਾਂ ਦੇ ਵਿੱਚ ਸਾਰੀ ਸੰਗਤ ਸਤ ਸੰਗਤ ਜੀ ਅੱਜ ਹਾਜ਼ਰੀਆਂ ਲਵਾ ਰਹੀ ਤੇ ਸਤਿਗੁਰੂ ਸ਼੍ਰੀ ਗੁਰੂ ਰਵਿਦਾਸ ਮਹਾਰਾਜ ਜੀ ਸਾਰਿਆਂ ਦੀਆਂ ਹਾਜ਼ਰੀਆਂ ਪ੍ਰਵਾਨ ਕਰਨ। ਰਜਤ ਮਹੇ UK ਅਤੇ ਮਨੀਸ਼ ਮਹੇ UK ਇਹਨਾਂ ਵੱਲੋਂ ਮਾਣ ਤੇ ਸਤਿਕਾਰ, ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ ਪਵਿੱਤਰ ਚਰਨਾਂ ਦੇ ਵਿੱਚ ਪਹੁੰਚਾਏ। ਗੁਰਦੇਵ ਪਾਤਸ਼ਾਹ ਜੀ ਕਿਰਪਾ ਕਰਨ, ਰਹਿਮਤ ਕਰਨ, ਚੜ੍ਹਦੀ ਕਲਾ ਦੀ ਦਾਤ, ਗੁਰੂ ਗੁਰੂ ਜਪਣ ਦਾ ਬਲ, ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ ਪਵਿੱਤਰ ਚਰਨਾਂ ਦੇ ਵਿੱਚ ਇਹ ਗੁਰਦੇਵ ਪਾਤਸ਼ਾਹ ਰਹਿਮਤ ਕਰਕੇ, ਮਿਹਰ ਕਰਕੇ, ਬਖਸ਼ਿਸ਼ ਕਰਨ। ਅਲੀਸ਼ਾ ਮਹੇ ਇਹਨਾਂ ਵੱਲੋਂ ਦੇ ਮਾਣ ਤੇ ਸਤਿਕਾਰ, ਬੱਚੀ ਦੇ ਨਾਂ ਤੋਂ ਮਾਣ ਤੇ ਸਤਿਕਾਰ ਪਹੁੰਚਾਏ। ਚੜ੍ਹਦੀ ਕਲਾ ਦੀ ਅਰਦਾਸ ਬੇਨਤੀ ਜੋਦੜੀ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ ਪਵਿੱਤਰ ਚਰਨਾਂ ਦੇ ਵਿੱਚ ਕਰਦਾ ਹਾਂ। ਹੁਣ ਗੰਗਾ ਕਦੇ ਗਊ ਦਾ ਰੂਪ ਧਾਰਨ ਕਰਦੀ ਹੈ ਤੇ ਸਤਿਗੁਰ ਰਵਿਦਾਸ ਮਹਾਰਾਜ ਜੀ ਦੇ ਦੀਦਾਰ ਪਾਉਂਦੀ ਹੈ, ਤੇ ਸਾਧ ਸੰਗਤ ਜੀਓ ਕਦੇ ਔਰਤ ਦਾ ਰੂਪ ਧਾਰਨ ਕਰਕੇ ਸਤਿਗੁਰ ਰਵਿਦਾਸ ਮਹਾਰਾਜ ਜੀ ਦੇ ਚਰਨਾਂ ਦੇ ਵਿੱਚ ਆ ਕੇ ਦੀਦਾਰ ਪਾਉਂਦੀ ਹੈ। ਸਤਿਗੁਰ ਰਵਿਦਾਸ ਮਹਾਰਾਜ ਜੀ ਦੇ ਦੀਦਾਰ ਪਾ ਕੇ ਆਪਣੇ ਆਪ ਨੂੰ ਵਡਭਾਗੀ ਬਣਾ ਲੈਂਦੀ ਹੈ ਗੰਗਾ। ਸਾਧ ਸੰਗਤ ਜੀਓ ਅੱਜ ਇਸ ਗੰਗਾ ਨੂੰ ਜਦੋਂ ਕਿਸੇ ਚੁਗਲਖੋਰ ਨੇ ਤੱਕਿਆ ਤੇ ਰਾਜੇ ਵਿਜੇਪਾਲ ਦੇ ਕੋਲ ਇਹ ਚੁਗਲੀ ਲਾਉਣ ਵਾਸਤੇ ਪਹੁੰਚਦਾ ਏ, ਕਿਉਂਕਿ ਜਿਹੜਾ ਚੁਗਲਖੋਰ ਹੋਇਆ ਕਰਦਾ ਏ ਉਹ ਚੁਗਲੀ ਕਰਨ ਤੋਂ ਕਦੇ ਬਾਜ਼ ਨਹੀਂ ਰਹਿ ਸਕਦਾ। ਕੱਚੇ ਕੋਠੇ ਨੂੰ ਜੇਕਰ ਲਿਪੀਏ ਨਾ ਆਖਰ ਢਹਿੰਦਿਆਂ ਢਹਿ ਜਾਂਦੇ, ਰੁੱਸੇ ਹੋਏ ਨੂੰ ਜੇਕਰ ਮਨਾਈਏ ਨਾ ਪਾੜੇ ਪੈਂਦਿਆਂ ਪੈ ਜਾਂਦੇ। ਚੁਗਲਖੋਰ ਨਾ ਚੁਗਲੀਓ ਬਾਜ਼ ਆਉਂਦੇ, ਗੱਲ ਕਹਿੰਦਿਆਂ ਕਹਿ ਜਾਂਦੇ। ਦਿਲਬਰ ਦੁੱਖ ਵਿਛੋੜੇ ਦੇ ਬੁਰੇ ਹੁੰਦੇ ਪਰ ਲੋਕੀ ਸਹਿੰਦਿਆਂ ਸਹਿੰਦਿਆਂ ਸਹਿ ਜਾਂਦੇ। ਚੁਗਲਖੋਰ ਕਦੇ ਚੁਗਲੀ ਕਰਨ ਤੋਂ ਬਾਜ਼ ਨਹੀਂ ਆਉਂਦੇ, ਗੱਲ ਕਹਿਣ ਤੋਂ ਕਦੇ ਬਾਜ਼ ਨਹੀਂ ਆਉਂਦੇ। ਸਤਿਗੁਰ ਰਵਿਦਾਸ ਮਹਾਰਾਜ ਜੀ ਦੇ ਚਰਨਾਂ ਦੇ ਵਿੱਚ ਗੰਗਾ ਮਾਈ ਜਿਵੇਂ ਆਉਂਦੀ ਹੈ ਤੇ ਚੁਗਲਖੋਰ ਵਿਜੇਪਾਲ ਰਾਜੇ ਦੇ ਦਰਬਾਰ ਦੇ ਵਿੱਚ ਪਹੁੰਚ ਕੇ ਜਿਵੇਂ ਚੁਗਲੀ ਲਾਉਂਦਾ ਏ, ਜਿਵੇਂ ਵਧਾ ਚੜਾ ਕੇ ਸਤਿਗੁਰ ਰਵਿਦਾਸ ਮਹਾਰਾਜ ਜੀ ਦੇ ਵਿਰੋਧ ਦੇ ਵਿੱਚ ਗੱਲਾਂ ਕਰਦਾ ਏ, ਸਤ ਸੰਗਤ ਜੀ ਉਹਨਾਂ ਲਾਈਨਾਂ ਦਾ ਵੇਰਵਾ
ਕਰਦਾ ਆਪ ਸੰਗਤਾਂ ਦੇ ਚਰਨਾਂ ਦੇ ਵਿੱਚ ਦਾਸ ਦੇ ਸਾਥੀ ਕਮਲਜੀਤ ਸਿੰਘ ਕਮਲ ਚੱਕ ਖੁਰਦਾ ਸਰੰਗੀ ਮਾਸਟਰ ਪ੍ਰਭਦੀਪ ਸਿੰਘ ਸੋਢੀ ਅਤੇ ਇੰਦਲਾ ਢਾਡੀ ਹਰਪ੍ਰੀਤ ਸਿੰਘ ਸਿੱਧੂ ਪੱਠਲ ਦਾਸ ਪ੍ਰਦੀਪ ਸਿੰਘ ਪਾਂਧੀ ਪਿੰਡ ਸ਼ਮਸ਼ਾਬਾਦ ਵਾਲਾ ਢਾਡੀ ਜਥਾ ਆਪ ਸੰਗਤਾਂ ਦੇ ਚਰਨਾਂ ਦੇ ਵਿੱਚ ਹੇ ਇਉਂ ਕਹਿੰਦਾ ਪੁੱਛ ਲਾ
ਸਾਰਾ ਮਾਣ ਤੇ ਸਤਿਕਾਰ ਢਾਡੀ ਜੱਥੇ ਨੂੰ ਪਹੁੰਚ ਰਿਹਾ ਹੈ ਚੜ੍ਹਦੀ ਕਲਾ ਦੀ ਅਰਦਾਸ ਬੇਨਤੀ ਜੋਦੜੀ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ ਪਵਿੱਤਰ ਚਰਨਾਂ ਦੇ ਵਿੱਚ ਕਰਦਾ ਹਾਂ ਜੋਗਾ ਸਿੰਘ ਜੀ ਸੱਲਣ ਉਹਨਾਂ ਵੱਲੋਂ 50 ਰੁਪਏ ਢਾਡੀ ਜੱਥੇ ਨੂੰ ਪਹੁੰਚੇ ਨੇ ਚੜ੍ਹਦੀ ਕਲਾ ਦੀ ਅਰਦਾਸ ਬੇਨਤੀ ਜੋਦੜੀ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ ਪਵਿੱਤਰ ਚਰਨਾਂ ਦੇ ਵਿੱਚ ਕਰਦਾ ਹਾਂ ਗੁਰਦੇਵ ਪਾਤਸ਼ਾਹ ਦੀ ਕਿਰਪਾ ਕਰਨ ਰਹਿਮਤ ਕਰਨ ਚੜ੍ਹਦੀ ਕਲਾ ਦੀ ਦਾਤ ਗੁਰੂ ਗੁਰੂ ਜਪਣ ਦਾ ਬਲ ਮੈਂ ਕਿਹਾ ਜੀ ਟਾਈਮ ਵੱਧ ਜਾਣਾ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਕਿਰਪਾ ਕਰਨ ਬਹੁਤ ਸਾਰਾ ਮਾਣ ਤੇ ਸਤਿਕਾਰ ਢਾਡੀ ਜੱਥੇ ਨੂੰ ਆਇਆ ਗੁਰਦੇਵ ਮਹੇ ਜਸਮੀਨ ਮਹੇ ਜੈਸ ਜਸਮਨ ਮਹੇ ਸਨੋਪ ਜਗਦੇਵ ਸਿੰਘ ਮਹੇ 100 ਰੁਪਈਆ ਢਾਡੀ ਜੱਥੇ ਨੂੰ ਪਹੁੰਚਾ ਮੈਂ ਚੜ੍ਹਦੀ ਕਲਾ ਦੀ ਅਰਦਾਸ ਬੇਨਤੀ ਜੋਦੜੀ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ ਪਵਿੱਤਰ ਚਰਨਾਂ ਦੇ ਵਿੱਚ ਕਰਦਾ ਹਾਂ ਪਵਨ ਕੁਮਾਰ ਰਮਨ ਕੁਮਾਰ ਮਹਿਮੀ 100 ਰੁਪਈਆ ਆਇਆ ਏ ਗੁਰਪ੍ਰੀਤ ਸਨੋਪ ਜੁਗਾ ਸਿੰਘ 100 ਰੁਪਈਆ ਆਇਆ ਏ ਸਾਧਨਾ ਮਹਿਮੀ 100 ਰੁਪਈਆ ਆਇਆ ਏ ਨੀਰਜ ਸੱਲਣ ਮੁਕੇਸ਼ ਸੱਲਣ 50 ਰੁਪਈਏ ਆਏ ਨੇ ਦਾਦੀ ਚੰਨੋ ਜੀ ਦੇ ਨਾਂ ਤੇ ਰੌਣਕੀ ਰਾਮ ਟੂਰਾ 500 ਰੁਪਈਆ ਆਇਆ ਏ ਅਤੇ ਬੇਟੀ ਹਰਗੁਣ ਮਹਿਮੀ ਦੇ ਨਾਂ ਤੋਂ 100 ਰੁਪਈਆ ਪਹੁੰਚਾ ਏ ਪ੍ਰੇਮਪਾਲ ਮਹੇ ਆਪਣੇ ਪਰਿਵਾਰ ਆਪਣੇ ਭਰਾ ਕਸ਼ਮੀਰ ਲਾਲ ਮਹੇ ਮੋਹਨ ਲਾਲ ਮਹੇ ਉਹਨਾਂ ਦੇ ਨਾਂ ਤੋਂ ਸਾਰੇ ਪਰਿਵਾਰ ਤੋਂ ਬਸ ਰਮਾਨ ਤੇ ਸਤਿਕਾਰ 100 ਰੁਪਈਆ ਢਾਡੀ ਜੱਥੇ ਨੂੰ 200 ਰੁਪਈਆ ਢਾਡੀ ਜੱਥੇ ਨੂੰ ਭੇਜ ਰਹੇ ਨੇ ਤੇ 50 ਰੁਪਈਏ ਸਰੰਗੀ ਮਾਸਟਰ ਨੂੰ ਭੇਜ ਰਹੇ ਨੇ ਮੈਂ ਚੜ੍ਹਦੀ ਕਲਾ ਦੀ ਅਰਦਾਸ ਬੇਨਤੀ ਜੋਦੜੀ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ ਪਵਿੱਤਰ ਚਰਨਾਂ ਦੇ ਵਿੱਚ ਕਰਦਾ ਹਾਂ ਕਰਮਚੰਦ ਮਹੇ ਦੁਕਾਨਦਾਰ 100 ਰੁਪਈਆ ਆਇਆ ਏ ਚਰਨਜੀਤ ਜਰਮਨ ਵਾਲੇ ਰਾਜਵਿੰਦਰ ਇਟਲੀ ਵਾਲੇ 100 ਰੁਪਈਆ ਆਇਆ ਏ ਬਾਬਾ ਪ੍ਰਤਾਪਾ ਰਾਮ ਮਹੇ ਉਹਨਾਂ ਦੇ ਨਾਂ ਤੋਂ 50 ਰੁਪਈਏ ਆਏ ਨੇ ਰਜਤ ਮਹੇ ਉਹਨਾਂ ਦੇ ਨਾਂ ਤੋਂ ਬਸ ਰਮਾਨ ਤੇ ਸਤਿਕਾਰ ਪਹੁੰਚਾਏ ਰੋਹਿਤ ਮਹਿਮੀ 200 ਰੁਪਈਆ ਆਇਆ ਏ ਅਤੇ ਸਵਰਗਵਾਸੀ ਕਰਮਚੰਦ ਸੱਲਣ ਮਹੱਲਾ 50 ਰੁਪਈਏ ਪਹੁੰਚੇ ਨੇ ਗੈਰੀ ਮਹਿਮੀ 100 ਰੁਪਈਆ ਪਹੁੰਚਾਏ ਗੁਰਦੇਵ ਮਹੇ ਜਸਮੀਨ ਮਹੇ ਜੈਸਮਨ ਮਹੇ ਸਾਨਾ ਜਗਦੇਵ ਸਿੰਘ ਮਹੇ ਬਸ ਰਮਾਨ ਤੇ ਸਤਿਕਾਰ ਪਹੁੰਚਾਏ ਗੁਰਦੇਵ ਪਾਤਸ਼ਾਹ ਜੀ ਕਿਰਪਾ ਕਰਨ ਕਰਨ ਮਹਿਮੀ ਪਰਮਿੰਦਰ ਮਹੇ ਸਤ ਸੰਗਤ ਜੀਓ ਇਹਨਾਂ ਵੱਲੋਂ ਬਹੁਤ ਸਾਰਾ ਮਾਣ ਤੇ ਸਤਿਕਾਰ ਬੈਲਜੀਅਮ ਵਾਲੇ ਕੁਸ਼ਲਿਆ ਦੇਵੀ ਉਹਨਾਂ ਵੱਲੋਂ ਮਾਣ ਤੇ ਸਤਿਕਾਰ ਪਹੁੰਚਾਏ ਮੈਂ ਚੜ੍ਹਦੀ ਕਲਾ ਦੀ ਅਰਦਾਸ ਬੇਨਤੀ ਜੋਦੜੀ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ ਪਵਿੱਤਰ ਚਰਨਾਂ ਦੇ ਵਿੱਚ ਕਰਦਾ ਹਾਂ ਗੁਰਦੇਵ ਪਾਤਸ਼ਾਹ ਜੀ ਕਿਰਪਾ ਕਰਨ ਰਹਿਮਤ ਕਰਨ ਚੜ੍ਹਦੀ ਕਲਾ ਦੀ ਦਾਤ ਗੁਰੂ ਗੁਰੂ ਜਪਣ ਦਾ ਬਲ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਬਖਸ਼ਿਸ਼ ਕਰਨ ਮੇਰੇ ਗੁਰਦੇਵ ਪਾਤਸ਼ਾਹ ਜੀ ਰਹਿਮਤ ਕਰਕੇ ਸਾਰੀ ਸੰਗਤ ਨੂੰ ਆਪਣੇ ਚਰਨਾਂ ਦੇ ਨਾਲ ਲਾ ਕੇ ਨਵਾਜਣ ਸਤ ਸੰਗਤ ਜੀਓ ਗੁਰਦੇਵ ਪਾਤਸ਼ਾਹ ਜੀ ਕਿਰਪਾ ਕਰਕੇ ਰਹਿਮਤ ਕਰਕੇ ਪੂਰਾ ਗਾਣਾ ਆਪਾਂ ਭਾਵੇਂ 4 ਵੱਜਣ ਅੱਜ ਵਾਹਿਗੁਰੂ ਸਾਰਿਆਂ ਨੇ ਆਪਣਾ ਮਨ ਟਿਕਾਓ ਵਿੱਚ ਰੱਖਣਾ ਇਹਨਾਂ ਨੇ ਘੰਟਾ ਇੱਕ ਹੀ ਪ੍ਰਸੰਗ ਸੁਣਾਇਆ 2 ਘੰਟੇ ਤਾਂ ਪੈਸੇ ਹੀ ਗਿਣੇ ਆ ਇਸ ਕਰਕੇ ਪ੍ਰਸੰਗ ਪੂਰਾ ਕਰੋ ਇਹਦਾ ਮਤਲਬ ਘੰਟੇ 3 ਹੋ ਗਿਆ ਤੇ ਸਾਨੂੰ ਲੱਗਿਆ ਨੂੰ 2 ਘੰਟੇ ਹੋਏ ਆ ਇਹ 3 ਗਿਣਦਾ ਇਹਦੀ ਘੜੀ ਕਿਤੇ ਛੋਟੀ ਲੱਗਦੀ ਮੈਨੂੰ ਟਾਈਮ ਵਾਲੀ 2 ਘੰਟੇ ਦਾ ਟਾਈਮ ਸੀ ਜੀ ਸੋ ਗੁਰਦੇਵ ਪਾਤਸ਼ਾਹ ਜੀ ਕਿਰਪਾ ਕਰਨ ਹੁਣ ਚੁਗਲਖੋਰ ਨੇ ਚੁਗਲੀ ਲਾ ਦਿੱਤੀ ਹੈ ਰਾਜੇ ਵਿਜੇਪਾਲ ਦੇ ਦਰਬਾਰ ਦੇ ਵਿੱਚ ਜਾ ਕੇ ਕਿ ਸਤਿਗੁਰ ਅਰਦਾਸ ਮਹਾਰਾਜ ਜੀ ਦੇ ਚਰਨਾਂ ਦੇ ਵਿੱਚ ਇੱਕ ਔਰਤ ਬਹੁਤ ਸੋਹਣੀ ਸਤਿਗੁਰ ਅਰਦਾਸ ਮਹਾਰਾਜ ਜੀ ਦੇ ਦਰਬਾਰ ਦੇ ਵਿੱਚ ਚਰਨਾਂ ਦੇ ਵਿੱਚ ਆਉਂਦੀ ਹੈ ਸਤ ਸੰਗਤ ਜੀਓ ਹੁਣ ਸਤਿਗੁਰ ਅਰਦਾਸ ਮਹਾਰਾਜ ਜੀ ਨੂੰ ਬੁਲਾਉਣ ਵਾਸਤੇ ਅੱਜ ਸਿਪਾਹੀ ਸਤਿਗੁਰ ਅਰਦਾਸ ਮਹਾਰਾਜ ਜੀ ਦੇ ਚਰਨਾਂ ਦੇ ਵਿੱਚ ਰਾਜੇ ਵਿਜੇਪਾਲ ਨੇ ਭੇਜੇ ਨੇ ਕਿ ਪੁੱਛਿਆ ਜਾਵੇ ਰਵਿਦਾਸ ਜੀ ਤੁਹਾਡੇ ਕੋਲ ਉਹ ਕੌਣ ਔਰਤ ਹੈ ਕਿਉਂਕਿ ਇਹ ਜਿਹੜਾ ਰਾਜਾ ਵਿਜੇਪਾਲ ਇਆਸ਼ ਸੀ ਇਹ ਸਤ ਸੰਗਤ ਜੀਓ ਸ਼ਰਾਬੀ ਤੇ ਕਬਾਬੀ ਵੀ ਸੀ ਕਿਉਂਕਿ ਜਿਹੜਾ ਇਆਸ਼ ਹੁੰਦਾ ਏ ਉਹ ਸ਼ਰਾਬੀ ਤੇ ਕਬਾਬੀ ਜ਼ਰੂਰ ਹੋਇਆ ਕਰਦਾ ਏ ਇਹਨੂੰ ਆਪਣੇ ਪੈਸੇ ਦਾ ਘਮੰਡ ਤੇ ਮਾਣ ਸੀ ਇਹ ਗਰੀਬਾਂ ਦੇ ਉੱਤੇ ਜ਼ੁਲਮ ਕਰਿਆ ਕਰਦਾ ਸੀ ਧੱਕਾ ਕਰਿਆ ਕਰਦਾ ਸੀ ਜ਼ੁਲਮ ਕਹਿ ਢਾਇਆ ਕਰਦਾ ਸੀ ਅੱਜ ਸਤ ਸੰਗਤ ਜੀ ਉਹ ਸਤਿਗੁਰ ਅਰਦਾਸ ਮਹਾਰਾਜ ਜੀ ਨੂੰ ਸਿਪਾਹੀ ਭੇਜ ਕੇ ਆਪਣੇ ਦਰਬਾਰ ਦੇ ਵਿੱਚ ਰਾਜਾ ਵਿਜੇਪਾਲ ਬੁਲਾਉਂਦਾ ਏ ਜਦੋਂ ਰਾਜਾ ਵਿਜੇਪਾਲ ਨੇ ਆਪਣੇ ਦਰਬਾਰ ਦੇ ਵਿੱਚ ਸਤਿਗੁਰ ਅਰਦਾਸ ਮਹਾਰਾਜ ਜੀ ਨੂੰ ਬੁਲਾਇਆ ਤੇ ਸਤਿਗੁਰ ਅਰਦਾਸ ਮਹਾਰਾਜ ਜੀ ਨੂੰ ਪੁੱਛਣ ਲੱਗਾ ਹੇ ਰਵਿਦਾਸ ਤੇਰੇ ਘਰ ਦੇ ਵਿੱਚ ਤੇਰੇ ਦਰਬਾਰ ਦੇ ਵਿੱਚ ਇੱਕ ਬਹੁਤ ਸੋਹਣੀ ਔਰਤ ਜਿਹੜੀ ਆਉਂਦੀ ਹੈ ਉਹ ਔਰਤ ਕੌਣ ਹੈ ਕਿੱਥੋਂ ਦੀ ਹੈ
ਉਹਦਾ ਐਡਰੈਸ ਕੀ ਆ ਕਿਉਂਕਿ ਇਹ ਜਿਹੜਾ ਰਾਜਾ ਵਿਜੇਪਾਲ ਜਿਹੜੀ ਇਹਨੂੰ ਔਰਤ ਜਿਹੜੀ ਧੀ ਇਹਨੂੰ ਸੋਹਣੀ ਲੱਗ ਜਾਵੇ ਉਹਦੇ ਨਾਲ ਇਹ ਧੱਕੇ ਦੇ ਨਾਲ ਜਿਹੜਾ ਸ਼ਾਦੀ ਕਰਿਆ ਕਰਦਾ ਸੀ ਵਿਆਹ ਕਰਿਆ ਕਰਦਾ ਸੀ ਇਹ ਧੱਕਾ ਕਰਿਆ ਕਰਦਾ ਸੀ ਔਰਤਾਂ ਦੇ ਨਾਲ ਤੇ ਸਾਧ ਸੰਗਤ ਜੀਓ ਹੁਣ ਰਾਜਾ ਵਿਜੇਪਾਲ ਸਤਿਗੁਰ ਅਵਦਾਸ ਮਹਾਰਾਜ ਜੀ ਨੂੰ ਪੁੱਛਦਾ ਹੈ ਕਿ ਤੇਰੇ ਕੋਲ ਜਿਹੜੀ ਔਰਤ ਆਉਂਦੀ ਹੈ ਮੈਨੂੰ ਉਹਦਾ ਪਤਾ ਦੱਸ ਮੈਨੂੰ ਉਹਦਾ ਐਡਰੈਸ ਦੱਸ ਉਹ ਕਿੱਥੇ ਰਹਿੰਦੀ ਹੈ ਉਹ ਕੀ ਕਰਦੀ ਹੈ ਉਹਦਾ ਰਹਿਣ ਬਸੇਰਾ ਕਿੱਥੇ ਹੈ ਹੁਣ ਸਤਿਗੁਰ ਅਵਦਾਸ ਮਹਾਰਾਜ ਜੀ ਕਹਿਣ ਲੱਗੇ ਉਹ ਕੋਈ ਸਧਾਰਨ ਔਰਤ ਨਹੀਂ ਕੋਈ ਆਮ ਔਰਤ ਨਹੀਂ ਉਹ ਤੇ ਗੰਗਾ ਏ ਆਪਣੇ ਪਾਪ ਧੋਣ ਵਾਸਤੇ ਸਾਡੇ ਚਰਨਾਂ ਦੇ ਵਿੱਚ ਆਇਆ ਕਰਦੀ ਹੈ ਤੇ ਪਾਪ ਖਤਮ ਕਰਨ ਵਾਸਤੇ ਸਾਡੇ ਦੀਦਾਰ ਪਾਉਣ ਵਾਸਤੇ ਗੰਗਾ ਜਿਹੜੀ ਔਰਤ ਦਾ ਰੂਪ ਧਾਰਨ ਕਰਕੇ ਆਉਂਦੀ ਹੈ ਤੇ ਇਹ ਪਾਪ ਖਤਮ ਕਰਕੇ ਜਾਂਦੀ ਹੈ ਹੁਣ ਸਾਧ ਸੰਗਤ ਜੀਓ ਜਦੋਂ ਰਾਜਾ ਵਿਜੇਪਾਲ ਨੂੰ ਇੰਨੀ ਗੱਲ ਕਹੀ ਹੈ ਤੇ ਰਾਜਾ ਵਿਜੇਪਾਲ ਸਤਿਗੁਰ ਅਵਦਾਸ ਮਹਾਰਾਜ ਜੀ ਨੂੰ ਕਹਿੰਦਾ ਕਿ ਰਵਦਾਸ ਜੀ ਮੇਰੀ ਇੱਕ ਗੱਲ ਮੰਨੂਗੇ ਹੁਣ ਸਤਿਗੁਰ ਅਵਦਾਸ ਮਹਾਰਾਜ ਜੀ ਕਹਿਣ ਲੱਗੇ ਰਾਜਾ ਜੀ ਦੱਸੋ ਕੀ ਕਹਿਣਾ ਚਾਹੁੰਦੇ ਹੋ ਹੁਣ ਸਾਧ ਸੰਗਤ ਜੀ ਰਾਜਾ ਵਿਜੇਪਾਲ ਕਹਿਣ ਲੱਗਾ ਕਿ ਉਸ ਔਰਤ ਦੇ ਨਾਲ ਮੇਰੀ ਸ਼ਾਦੀ ਕਰਵਾ ਦਿਓ ਤੇ ਮੈਂ ਉਸ ਜਿਹੜੀ ਔਰਤ ਦੇ ਨਾਲ ਸ਼ਾਦੀ ਕਰਨਾ ਚਾਹੁੰਦਾ ਹਾਂ ਮੈਨੂੰ ਉਹ ਔਰਤ ਜਿਹੜੀ ਪਸੰਦ ਆ ਗਈ ਹੈ ਮੇਰਾ ਮਨ ਉਸ ਔਰਤ ਉੱਤੇ ਆ ਗਿਆ ਏ ਮੈਂ ਉਸ ਔਰਤ ਦੇ ਨਾਲ ਵਿਆਹ ਸ਼ਾਦੀ ਜ਼ਰੂਰ ਕਰਨੀ ਹੈ ਹੁਣ ਸਤਿਗੁਰ ਅਵਦਾਸ ਮਹਾਰਾਜ ਜੀ ਕਹਿਣ ਲੱਗੇ ਕਿਵੇਂ ਕੀਤਾ ਜਾਵੇ ਹੁਣ ਸਤਿਗੁਰ ਅਵਦਾਸ ਮਹਾਰਾਜ ਜੀ ਨੂੰ ਕਹਿਣ ਲੱਗਾ ਜਾਂ ਤੇ ਤੁਹਾਨੂੰ ਜਿਹੜਾ ਇਹ ਸਜ਼ਾ ਦਿੱਤੀ ਜਾਵੇਗੀ ਜਾਂ ਸਾਡਾ ਜਿਹੜਾ ਉਸ ਔਰਤ ਦੇ ਨਾਲ ਵਿਆਹ ਕਰ ਦਿੱਤਾ ਜਾਵੇ ਸ਼ਾਦੀ ਕਰ ਦਿੱਤੀ ਜਾਵੇ ਹੁਣ ਸਤਿਗੁਰ ਅਵਦਾਸ ਮਹਾਰਾਜ ਜੀ ਰਾਜਾ ਵਿਜੇਪਾਲ ਦੇ ਦਰਬਾਰ ਦੇ ਵਿੱਚੋਂ ਬਾਹਰ ਆਉਂਦੇ ਨੇ ਹੁਣ ਸੋਚਦੇ ਨੇ ਕਿਵੇਂ ਕੀਤਾ ਜਾਵੇ ਸਤ ਸੰਗਤ ਜੀਓ ਹੁਣ ਸਤਿਗੁਰ ਅਵਦਾਸ ਮਹਾਰਾਜ ਜੀ ਸੋਚਦੇ ਨੇ ਇੱਕ ਵਾਰ ਗੰਗਾ ਮਾਈ ਦੇ ਨਾਲ ਗੱਲਬਾਤ ਜ਼ਰੂਰ ਕੀਤੀ ਜਾਵੇ ਗੰਗਾ ਮਾਈ ਨੂੰ ਜ਼ਰੂਰ ਪੁੱਛਿਆ ਜਾਵੇ ਸਤਿਗੁਰ ਅਵਦਾਸ ਮਹਾਰਾਜ ਜੀ ਗੰਗਾ ਮਾਈ ਜਦੋਂ ਸਤਿਗੁਰ ਅਵਦਾਸ ਮਹਾਰਾਜ ਜੀ ਦੇ ਦਰਸ਼ਨ ਕਰਨ ਵਾਸਤੇ ਆਉਂਦੀ ਹੈ ਤੇ ਸਤਿਗੁਰ ਅਵਦਾਸ ਮਹਾਰਾਜ ਜੀ ਉਸ ਰਾਜੇ ਨੇ ਜੋ ਸਤਿਗੁਰ ਅਵਦਾਸ ਮਹਾਰਾਜ ਜੀ ਨੂੰ ਕਿਹਾ ਕਿ ਮੈਂ ਉਸ ਔਰਤ ਦੇ ਨਾਲ ਸ਼ਾਦੀ ਕਰਨਾ ਚਾਹੁੰਦਾ ਹਾਂ ਵਿਆਹ ਕਰਨਾ ਚਾਹੁੰਦਾ ਹਾਂ ਸਤਿਗੁਰ ਅਵਦਾਸ ਮਹਾਰਾਜ ਜੀ ਮਾਤਾ ਗੰਗਾ ਜੀ ਦੇ ਕੋਲ ਜਾ ਕੇ ਜਿਵੇਂ ਸਾਰੀ ਗੱਲ ਦੱਸਦੇ ਨੇ ਜਿਵੇਂ ਜੋ ਜੋ ਰਾਜੇ ਨੇ ਕਿਹਾ ਏ ਉਹ ਸਾਰਾ ਵਾਰਤਾਲਾਪ ਉਹ ਸਾਰਾ ਸੀਨ ਸਤਿਗੁਰੂ ਅਵਦਾਸ ਮਹਾਰਾਜ ਜੀ ਮਾਤਾ ਗੰਗਾ ਦੇ ਅੱਗੇ ਰੱਖਦੇ ਨੇ ਉਹਨਾਂ ਲਾਈਨਾਂ ਦਾ ਵੇਰਵਾ ਆਪ ਸੰਗਤਾਂ ਦੇ ਚਰਨਾਂ ਦੇ ਵਿੱਚ ਦੱਸਦੇ ਸਾਥੀ ਆਪ ਸੰਗਤਾਂ ਦੇ ਚਰਨਾਂ ਦੇ ਵਿੱਚ ਸੱਸੀ ਦੇ ਰੂਪ ਦੇ ਵਿੱਚ ਗਾ ਕੇ ਹੇ ਸੰਮੀ ਦੇ ਰੂਪ ਦੇ ਵਿੱਚ ਗਾ ਕੇ ਹੇ ਇਹ ਉਹ ਕਹਿੰਦੇ ਨੇ
कोशिश बेकार कभी हो जाए कोशिश बेकार रोहित चुंबर इंद्रजीत चुंबर 100 रुपया आया है। नीरज मैमी स्वर्गवासी दादा जी के ना तो 50 रुपये आए ने। जतन महे 100 रुपया आया है। अरीना चुंबर मरीना चुंबर ग्रीस वाले निर्मल चंद जी दे बच्चे ने सत संगत जी 100 रुपया ढड जतन पहुंचाए। संजीव सलन 100 रुपया पहुंचाए। सुरजीत कौर सन ऑफ वाइफ ऑफ गोपाल कृष्ण 100 रुपया पहुंचाए। हरबंस लाल बेल्जियम 100 रुपया पहुंचाए। नवजोत महमी इन्हों वालों भी बहुत सारा माण ते सत्कार ढड जतन पहुंचाए। मैं चढ़ती कला की अरदास बेनती जोदड़ी धन श्री गुरु ग्रंथ साहिब महाराज जी के पवित्र चरणों करता हाँ। गुरदेव पातशाह जी कृपा कर रहमत कर चढ़ती कला की दात गुरु गुरु जपण का बल धन श्री गुरु ग्रंथ साहिब महाराज जी। गुरनाम टूरा 200 रुपया पहुंचाए। नवजोत महमी प्रभजोत महमी इटली 100 रुपया पहुंचाए। दलजीत महमी यूके बलजीत महमी रूबी महमी 100 रुपया पहुंचाए। चरणजीत महमी जर्मन राजबिंदर महमी इटली 100 रुपया पहुंचाए। मैं चढ़ती कला की अरदास बेनती जोदड़ी धन श्री गुरु ग्रंथ साहिब महाराज जी के पवित्र चरणों में करता हाँ। ढाडी कला का अहम अंग अलगोजे कह के आप संगतों तो खिमा मंग लैनी है। सत संगत जीओ बहुत ही सत्कारयोग राम लवाया कानूंगो आ प्रबंधक कमेटी वालों सरोपियां की बख्शिश हुई है। सत संगत जीओ धन श्री गुरु ग्रंथ साहिब महाराज जी के सतगुरु रविदास महाराज जी के पवित्र चरणों के विचों ते इन्हां वालों राम लवाया कानूंगो इन्हां वालों 100-100 रुपया सरोपियां के नाल ढाडी जत्थे नूं चौहान वीरां नूं सानूं सत संगत जीओ इन्हां वालों जिहड़ा इह माण कीता गया है। मैं चढ़दी कला की अरदास बेनती जोदड़ी धन श्री गुरु ग्रंथ साहिब महाराज जी के पवित्र चरणों के विच करदा हाँ। सतगुरु रविदास महाराज जी माता गंगा जी दे नाल विचार करदे ने सारी गल दसदे ने कि राजा विजयपाल बड़ा हंकारी है बड़ा घमंडी है उहनू बड़ा माण है उह इह गल कहिंदा कि तुहाडे नाल उह शादी करनी चाहुंदा है। ते माता गंगा जी कहण लगे कि ठीक है गुरु जी जे उह कहिंदा है ते उहदा आपां हंकार तोड़ीए। हरजू हंकार ना पावई इस दर दे ते हंकार नहीं पाउंदा जिहड़ा नीमा ते निमाणा होके आउंदा शरदा दे नाल आउंदा है उह इस दर दे उत्तों खुशियां लै जांदा है। जिहड़ा हंकार दे विच आउंदा है फिर उहदा हंकार भी इस दर दे उत्ते आके टुट जांदा है चूर चूर हो जांदा है। जिहड़ा हंकार दे विच आ जांदा है हंकारिया सो मारिया इह सियाणियां दा कतन है। हुण राजा विजयपाल हंकारी है घमंडी है जुलमी है पापी है अच्छी है शराबी है कबाबी है। सतगुरु रविदास महाराज जी ने सोचा माता गंगा जी दे नाल विचार की है कि इहदा जिहड़ा है घमंड तोड़ना है हंकार तोड़ना है यह बड़ा माण करदा है इहदा माण तोड़ना है। माता गंगा जी ने भी कहा हाँ इहदा माण तोड़ना चाहीदा
ਇਹਦਾ ਹੰਕਾਰ ਖਤਮ ਕਰਨਾ ਚਾਹੀਦਾ ਏ। ਇਹ ਜਿਹੜਾ ਜ਼ੁਲਮ ਕਰਦਾ ਏ, ਕਿਉਂਕਿ ਸਤਿਗੁਰ ਅਵਦਾਸ ਮਹਾਰਾਜ ਜੀ ਕਿਸੇ ਦੇ ਵਿਰੋਧੀ ਨਹੀਂ ਸਨ। ਸਤਿਗੁਰ ਅਵਦਾਸ ਮਹਾਰਾਜ ਜੀ ਸਤ ਸੰਗਤ ਜੀਓ ਜਿਹੜਾ ਹੰਕਾਰੀ ਸੀ, ਜਿਹੜਾ ਜ਼ੁਲਮੀ ਸੀ, ਜਿਹੜਾ ਧੱਕਾ ਕਰਦਾ ਸੀ, ਉਹਦਾ ਵਿਰੋਧ ਕਰਦੇ ਸਨ। ਉਹ ਵੀ ਸ਼ਬਦ ਦੇ ਨਾਲ, ਵਿਚਾਰ ਦੇ ਨਾਲ। ਸਤਿਗੁਰ ਅਵਦਾਸ ਮਹਾਰਾਜ ਜੀ ਕ੍ਰਾਂਤੀਕਾਰੀ ਸਨ, ਯੋਧੇ ਸਨ ਸਤ ਸੰਗਤ ਜੀਓ, ਤੇ ਜਿਨ੍ਹਾਂ ਨੇ ਉਸ ਰੱਬ ਦੇ ਚਰਨਾਂ ਦੇ ਨਾਲ ਜੋੜਿਆ ਏ ਲੁਕਾਈ ਨੂੰ। ਹੁਣ ਸਤਿਗੁਰ ਅਵਦਾਸ ਮਹਾਰਾਜ ਜੀ ਤੇ ਮਾਤਾ ਗੰਗਾ ਜੀ ਨੇ ਵਿਚਾਰ ਕੀਤੀ ਹੈ ਕਿ ਇਸ ਰਾਜੇ ਵਿਜੇਪਾਲ ਦਾ ਘਮੰਡ ਤੋੜਿਆ ਜਾਵੇ। ਸਤਿਗੁਰ ਅਵਦਾਸ ਮਹਾਰਾਜ ਜੀ ਨੂੰ ਕਹਿ ਦਿੱਤਾ ਗੰਗਾ ਮਾਈ ਨੇ ਕਿ ਮੈਂ ਵਿਆਹ ਕਰਵਾਉਣ ਵਾਸਤੇ ਤਿਆਰ ਹੈ, ਇੱਕ ਇਹਦਾ ਘਮੰਡ ਤੋੜਨਾ ਏ। ਹੁਣ ਰਾਜਾ ਵਿਜੇਪਾਲ ਉਹਦੇ ਕੋਲ ਸਤਿਗੁਰ ਅਵਦਾਸ ਮਹਾਰਾਜ ਜੀ ਜਾ ਕੇ ਦੱਸਦੇ ਨੇ ਕਿ ਜਿਹੜੀ ਉਹ ਔਰਤ ਹੈ ਤੁਹਾਡੇ ਨਾਲ ਸ਼ਾਦੀ ਕਰਵਾਉਣ ਵਾਸਤੇ, ਵਿਆਹ ਕਰਵਾਉਣ ਵਾਸਤੇ ਤਿਆਰ ਹੈ। ਹੁਣ ਰਾਜਾ ਵਿਜੇਪਾਲ ਨੂੰ ਬੜਾ ਚਾਅ ਚੜ ਗਿਆ ਹੈ ਕਿ ਇੰਨਾ ਸੋਹਣਾ ਉਸ ਔਰਤ ਦਾ ਰੂਪ ਹੈ ਜਿਹਦੇ ਨਾਲ ਮੇਰੀ ਸ਼ਾਦੀ ਹੋਣੀ ਹੈ। ਹੁਣ ਸਤਿਗੁਰ ਅਵਦਾਸ ਮਹਾਰਾਜ ਜੀ ਵੀ ਆਪਣੇ ਘਰ ਦੇ ਵਿੱਚ ਆਪਣੀ ਕੁੱਲੀ ਦੇ ਵਿੱਚ ਬੈਠ ਕੇ ਚੌਂਕੜਾ ਮਾਰ ਕੇ ਭਗਤੀ ਕਰਦੇ ਨੇ, ਸਿਮਰਨ ਕਰਦੇ ਨੇ, ਬੰਦਗੀ ਕਰਦੇ ਨੇ। ਹੁਣ ਰਾਜਾ ਵਿਜੇਪਾਲ ਨੇ ਜੋ ਤਰੀਕ ਮਿੱਥੀ ਹੈ, ਉਹ ਤਰੀਕ ਲਾਗੇ ਆ ਗਈ ਹੈ। ਆਪਣੇ ਸਾਖ ਸੰਬੰਧੀਆਂ ਨੂੰ, ਆਪਣੇ ਰਿਸ਼ਤੇਦਾਰਾਂ ਨੂੰ ਸਤ ਸੰਗਤ ਜੀ ਉਹ ਪੱਤਰ ਪਾਏ, ਚਿੱਠੀਆਂ ਪਾਈਆਂ ਕਿ ਮੈਂ ਇੱਕ ਸ਼ਾਦੀ ਕਰਵਾਉਣੀ ਹੈ, ਵਿਆਹ ਕਰਵਾਉਣਾ ਹੈ। ਉਸ ਵਿਆਹ ਦੇ ਉੱਤੇ, ਉਹਨਾਂ ਖੁਸ਼ੀਆਂ ਦੇ ਉੱਤੇ ਸਾਰੇ ਇਕੱਤਰ ਹੋਵੋ, ਸਾਰੇ ਪਹੁੰਚੋ, ਕਿਉਂਕਿ ਇਹ ਜਿਹੜਾ ਆਪਣਾ ਹੰਕਾਰ ਹੈ, ਇਹਦਾ ਹੰਕਾਰ ਉਬਾਲੇ ਮਨ ਲੱਗ ਪਿਆ ਏ। ਜਦੋਂ ਹੰਕਾਰ ਉਬਾਰੇ ਮਨ ਲੱਗ ਪੈਂਦਾ ਏ ਤੇ ਫਿਰ ਸਤ ਸੰਗਤ ਜੀ ਉਹ ਬੰਦਾ ਆਪਣੇ ਕੰਡੇ ਲੂੰਦਾ, ਦੂਸਰੇ ਦਾ ਕੁਝ ਨਹੀਂ ਵਿਗਾੜ ਸਕਦਾ। ਇਹਨੇ ਆਪਣੀ ਬਰਾਤ ਤਿਆਰ ਕੀਤੀ ਹੈ, ਰੱਥਾਂ ਤੇ ਬੱਗੀਆਂ ਤੇ ਘੋੜਿਆਂ ਤੇ ਬਰਾਤ ਤਿਆਰ ਕਰਕੇ ਸਤਿਗੁਰ ਅਵਦਾਸ ਮਹਾਰਾਜ ਜੀ ਦੀ ਕੁੱਲੀ ਦੇ ਸਾਹਮਣੇ ਆ ਕੇ ਇਹਨੇ ਬਰਾਤ ਰੋਕ ਲਈ ਹੈ। ਇੱਥੇ ਬੜਾ ਇਹਨੇ ਹੰਕਾਰ ਦਿਖਾਇਆ ਏ, ਇਹਨੇ ਬੜਾ ਮਾਣ ਦਿਖਾਇਆ ਏ, ਇਹਨੇ ਸਤ ਸੰਗਤ ਜੀ ਬੜਾ ਇੱਥੇ ਜਿਹੜਾ ਏ ਆਪਣਾ ਰੋਹਬ ਦਿਖਾਇਆ ਸਤਿਗੁਰ ਅਵਦਾਸ ਮਹਾਰਾਜ ਜੀ ਨੂੰ ਕਿ ਮੈਂ ਉਸ ਔਰਤ ਨੂੰ ਵਿਆਹਣ ਵਾਸਤੇ, ਗੰਗਾ ਨੂੰ ਵਿਆਹਣ ਵਾਸਤੇ ਚੱਲਿਆ ਹਾਂ। ਤੇ ਸਤਿਗੁਰ ਅਵਦਾਸ ਮਹਾਰਾਜ ਜੀ ਇਹ ਸਭ ਕੁਝ ਦੇਖ ਰਹੇ ਨੇ। ਇਹ ਬਰਾਤ ਲੈ ਕੇ ਉਹ ਮਾਤਾ ਗੰਗਾ ਦੇ ਕਿਨਾਰੇ ਦੇ ਉੱਤੇ ਪਹੁੰਚ ਜਾਂਦਾ ਏ ਸਤ ਸੰਗਤ ਜੀਓ। ਹੁਣ ਇਹ ਜਿਹੜੀ ਬਰਾਤ ਏ ਸਤਿਗੁਰ ਅਵਦਾਸ ਮਹਾਰਾਜ ਜੀ ਦੇ ਸਤ ਸੰਗਤ ਜੀਓ ਚਰਨਾਂ ਦੇ ਵਿੱਚੋਂ ਕੋਲ ਦੀ ਜਿਹੜੀ ਹੈ ਇਹ ਲੰਘੀ ਹੈ। ਹੁਣ ਇੱਧਰ ਜਿਹੜੀ ਗੰਗਾ ਏ, ਇਹ ਗੰਗਾ ਨੇ ਇਹਦਾ ਹੰਕਾਰ ਤੋੜਨਾ ਏ। ਇਹਦੀ ਜਦੋਂ ਬਰਾਤ, ਕਿਉਂਕਿ ਪੁਰਾਣੇ ਸਮਿਆਂ ਦੇ ਵਿੱਚ ਜਿਹੜੀਆਂ ਬਰਾਤਾਂ ਹੋਇਆ ਕਰਦੀਆਂ ਸਨ, ਸਾਧਨ ਨਹੀਂ ਹੋਇਆ ਕਰਦੇ ਸਨ, ਪੁੱਲ ਨਹੀਂ ਹੋਇਆ ਕਰਦੇ ਸਨ, ਇਹ ਜਿਹੜੇ ਗੰਗਾ ਨੇ ਸਤ ਸੰਗਤ ਜੀਓ ਨਦੀਆਂ ਨੇ, ਇਹ ਦਰਿਆ ਨੇ, ਉਹਨਾਂ ਨੂੰ ਪਾਰ ਕਰਕੇ ਬਰਾਤਾਂ ਲੰਘਿਆ ਕਰਦੀਆਂ ਸਨ। ਲਾਲ ਚੰਦ ਮਹੇ 100 ਰੁਪਈਆ, ਪਵਨ ਟੂਰਾ 50 ਰੁਪਈਏ, ਸਮਾਇਆ ਸਪੇਨ 50 ਰੁਪਈਏ ਪਹੁੰਚ ਰਹੇ ਨੇ। ਸਤ ਸੰਗਤ ਜੀ ਗੁਰਦੇਵ ਪਾਤਸ਼ਾਹ ਜੀ ਕਿਰਪਾ ਕਰਨ, ਚਰਨਾਂ ਦੇ ਨਾਲ ਲਾਉਣ, ਸਿਰ ਤੇ ਮਿਹਰ ਭਰੇ ਹੱਥ ਰੱਖਣ, ਚੜ੍ਹਦੀ ਕਲਾ ਦੀ ਦਾਤ, ਗੁਰੂ ਗੁਰੂ ਜਪਣ ਦਾ ਬਲ ਧੰਨ, ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਬਖਸ਼ਿਸ਼ ਕਰਨ, ਗੁਰਦੇਵ ਪਾਤਸ਼ਾਹ ਜੀ ਕਿਰਪਾ ਕਰਕੇ ਰਹਿਮਤ ਕਰਕੇ ਸਾਰੀਆਂ ਸੰਗਤਾਂ ਦੀ ਝੋਲੀਆਂ ਜਿਹੜੀਆਂ ਉਹ ਖੁਸ਼ੀਆਂ ਦੇ ਨਾਲ ਭਰ ਦੇਣ। ਹੁਣ ਸਤਿਗੁਰ ਅਵਦਾਸ ਮਹਾਰਾਜ ਜੀ ਤੇ ਮਾਤਾ ਗੰਗਾ ਜੀ, ਰਾਜਾ ਵਿਜੇਪਾਲ ਉਹਦੀ ਜਿਹੜੀ ਆ ਘਮੰਡ ਏ, ਜਿਹੜਾ ਹੰਕਾਰ ਏ, ਉਹ ਤੋੜਨ ਲੱਗੇ ਨੇ। ਹੁਣ ਇਹਦੀ ਜਿਹੜੀ ਬਰਾਤ ਏ, ਇਹਦਾ ਜਿਹੜਾ ਕੋੜਮਾ ਇਕੱਠਾ ਹੋ ਕੇ ਮਾਤਾ ਗੰਗਾ ਜੀ ਨੂੰ ਵਿਆਹਣ ਵਾਸਤੇ ਆਇਆ ਏ। ਇੱਧਰ ਮਾਤਾ ਗੰਗਾ ਜੀ ਨੇ ਇਹੋ ਜਿਹਾ ਜਿਹੜਾ ਇਹ ਛਲ ਮਾਰੀ ਹੈ, ਪਾਣੀ ਦੇ ਛਲ ਮਾਰੀ ਹੈ, ਇਹਦਾ ਜਿਹੜਾ ਸਾਰਾ ਕੋੜਮਾ ਏ, ਜੋ ਇਹਦੇ ਸਾਖ ਸੰਬੰਧੀ ਏ, ਜੋ ਇਹਦੇ ਰਿਸ਼ਤੇਦਾਰ ਨੇ, ਜੋ ਇਹਦੀ ਬਰਾਤ ਦੇ ਉੱਤੇ ਰਾਜੇ ਮਹਾਰਾਜੇ ਆਏ ਸਨ, ਉਹ ਸਾਰਿਆਂ ਨੂੰ ਰੋੜ ਕੇ ਲੈ ਤੁਰੀ ਏ ਗੰਗਾ ਮਾਈ। ਜਦੋਂ ਗੰਗਾ ਮਾਈ ਰੋੜ ਕੇ ਲੈ ਤੁਰੀ ਹੈ ਤੇ ਸਤ ਸੰਗਤ ਜੀਓ, ਹੁਣ ਇਹ ਸੋਚਦਾ ਮੇਰਾ ਬਚਾਅ ਕੌਣ ਕਰ ਸਕਦਾ। ਆਈ ਇਹਨੂੰ ਯਾਦ ਕਿਹਦੀ? ਤ੍ਰਿਲੋਕੀ ਨਾਥ ਦੀ। ਆਈ ਕਿਹਦੀ ਯਾਦ? ਕ੍ਰਾਂਤੀਕਾਰੀ ਗੁਰੂ ਦੀ। ਆਈ ਕਿਹਦੀ ਯਾਦ? ਸਾਰਿਆਂ ਤੋਂ ਵੱਡੇ ਗੁਰੂ ਸਤਿਗੁਰ ਅਵਦਾਸ ਮਹਾਰਾਜ ਜੀ ਦੀ ਯਾਦ ਆਈ ਹੈ। ਅੱਜ ਸਤਿਗੁਰ ਅਵਦਾਸ ਮਹਾਰਾਜ ਜੀ ਨੂੰ ਰਾਜਾ ਵਿਜੇਪਾਲ ਯਾਦ ਕਰਦਾ, ਕਹਿੰਦਾ ਸੱਚੇ ਪਾਤਸ਼ਾਹ ਸਤਿਗੁਰ ਅਵਦਾਸ ਮਹਾਰਾਜ ਜੀ, ਅੱਜ ਜੇ ਮੇਰੀ ਤੁਸੀਂ ਬੋਰੀ ਕਰ ਸਕਦੇ ਹੋ ਤਾਂ ਤੁਸੀਂ ਕਰ ਸਕਦੇ ਹੋ, ਮੈਨੂੰ ਬਚਾ ਸਕਦੇ ਹੋ ਤੁਸੀਂ ਬਚਾ ਸਕਦੇ ਹੋ। ਸਤਿਗੁਰ ਅਵਦਾਸ ਮਹਾਰਾਜ ਜੀ ਦੇ ਚਰਨਾਂ ਦੇ ਵਿੱਚ ਰਾਜਾ ਵਿਜੇਪਾਲ ਜਿਵੇਂ ਆਪਣੇ ਬਚਾਅ ਦੇ ਲਈ ਬੇਨਤੀਆਂ ਕਰਦਾ ਏ, ਜੋਦੜੀਆਂ ਕਰਦਾ ਏ, ਅਰਦਾਸਾਂ ਕਰਦਾ ਏ, ਅੱਜ ਜਿਹੜਾ ਇਹਦਾ ਹੰਕਾਰ ਜਿਵੇਂ ਟੁੱਟਿਆ ਏ, ਉਹਨਾਂ ਲਾਈਨਾਂ ਦਾ ਵੇਰਵਾ ਆਪ ਸੰਗਤਾਂ ਦੇ ਚਰਨਾਂ ਦੇ ਵਿੱਚ ਢਾਡੀ ਸਾਥੀ, ਢਾਡੀ ਕਲਾ ਦੇ ਅਹਿਮ ਅੰਗ ਅਲਗੋਜਿਆਂ ਦੇ ਵਿੱਚ ਗਾ ਕੇ ਹੇ ਇਉਂ ਕਹਿੰਦੇ ਨੇ
ਬਚਾਉਣਾ ਗੁਰਾਂ ਨੇ ਜਾਮਾ ਬਲਿਹਾਰੀ ਤਹਿ ਦਿਲ ਧੰਨਵਾਦ ਦੇ ਆਪ ਸੰਗਤ ਵੱਲੋਂ ਮਾਣ ਜਸਵੀਰ ਸਿੰਘ ਔਜਲਾ 100 ਰੁਪਈਆ ਪਹੁੰਚਾ ਚੜ੍ਹਦੀ ਕਲਾ ਦੀ ਅਰਦਾਸ ਬੇਨਤੀ ਜੋਦੜੀ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ ਪਵਿੱਤਰ ਚਰਨਾਂ ਦੇ ਵਿੱਚ ਕਰਦਾ ਹਾਂ ਗੁਰਦੇਵ ਪਾਤਸ਼ਾਹ ਜੀ ਕਿਰਪਾ ਕਰਨ ਪੰਜਾਬ ਇੰਟਰਪ੍ਰਾਈਜ਼ 100 ਰੁਪਈਆ ਪਹੁੰਚਾਏ ਚੜ੍ਹਦੀ ਕਲਾ ਦੀ ਅਰਦਾਸ ਬੇਨਤੀ ਜੋਦੜੀ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ ਪਵਿੱਤਰ ਚਰਨਾਂ ਦੇ ਵਿੱਚ ਕਰਦਾ ਹਾਂ ਰਜਤ ਮਹੇ ਜੂਕੇ ਮਨੀਸ਼ ਮਹੇ ਜੂਕੇ ਰਾਜਕੁਮਾਰ ਮਹੇ ਜੂਕੇ ਕੁਸ਼ਲਿਆ ਦੇਵੀ ਜੂਕੇ ਸਾਹਿਲ ਰੁਲਾ ਜੂਕੇ ਆਰ ਕੇ ਸੱਲਣ ਬਹੁਤ ਸਾਰਾ ਮਾਣ ਤੇ ਸਤਿਕਾਰ ਢਾਡੀ ਜੱਥ ਨੂੰ ਪਹੁੰਚਾਏ ਮੈਂ ਚੜ੍ਹਦੀ ਕਲਾ ਦੀ ਅਰਦਾਸ ਬੇਨਤੀ ਜੋਦੜੀ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ ਪਵਿੱਤਰ ਚਰਨਾਂ ਦੇ ਵਿੱਚ ਕਰਦਾ ਹਾਂ ਗੁਰਦੇਵ ਪਾਤਸ਼ਾਹ ਜੀ ਕਿਰਪਾ ਕਰਨ ਰਹਿਮਤ ਕਰਨ ਚੜ੍ਹਦੀ ਕਲਾ ਦੀ ਦਾਤ ਗੁਰੂ ਗੁਰੂ ਜਪਣ ਦਾ ਬਲ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਬਖਸ਼ਿਸ਼ ਕਰਨ ਬਹੁਤ ਸਾਰਾ ਮਾਣ ਤੇ ਸਤਿਕਾਰ ਆਇਆ ਏ ਸਾਹਿਲ 100 ਰੁਪਈਆ ਪਹੁੰਚਾਏ ਰਜਤ ਮਹੇ ਬਹੁਤ ਸਾਰਾ ਮਾਣ ਤੇ ਸਤਿਕਾਰ ਪਹੁੰਚਾਏ ਨਵਜੀਤ ਕੌਰ ਮਹਿਮੀ 50 ਰੁਪਈਏ ਪਹੁੰਚੇ ਨੇ ਸਾਧਨਾ ਮਹਿਮੀ ਆਰਾਧਨਾ ਮਹਿਮੀ ਇਹ ਇਹਨਾਂ ਦੇ ਨਾਂ ਤੋਂ ਆਰ ਕੇ ਮਹਿਮੀ ਜੀ ਉਹਨਾਂ ਵੱਲੋਂ 100 ਰੁਪਈਆ ਢਾਡੀ ਜਿੱਥੇ ਨੂੰ ਪਹੁੰਚਾ ਮੈਂ ਚੜ੍ਹਦੀ ਕਲਾ ਦੀ ਅਰਦਾਸ ਬੇਨਤੀ ਜੋਦੜੀ ਕਰਦਾ ਹਾਂ ਦਲਜੀਤ ਮਹਿਮੀ ਮਨਦੀਪ ਮਹਿਮੀ ਅਤੇ ਉਹਨਾਂ ਦੇ ਮਾਤਾ ਜੀ ਕੁਸ਼ਲਿਆ ਦੇਵੀ ਜੀ ਉਹਨਾਂ ਵੱਲੋਂ 100 ਰੁਪਈਆ ਪਹੁੰਚਾਇਆ ਮੈਂ ਚੜ੍ਹਦੀ ਕਲਾ ਦੀ ਅਰਦਾਸ ਬੇਨਤੀ ਜੋਦੜੀ ਕਰਦਾ ਹਾਂ ਸੋਢੀ ਰਾਮ ਮਹੇ 100 ਰੁਪਈਆ ਪਹੁੰਚਾਏ ਸਤ ਸੰਗਤ ਜੀ ਜਿਨ੍ਹਾਂ ਦਾ ਪਰਿਵਾਰ ਗੁਰੂ ਘਰ ਦੇ ਨਾਲ ਵੱਡੇ ਵਡੇਰੇ ਵੀ ਜੁੜੇ ਹੋਏ ਸਨ ਕੀਰਤਨ ਕਰਿਆ ਕਰਦੇ ਸਨ ਬਹੁਤ ਹੀ ਸਤਿਕਾਰਯੋਗ ਆ ਭਗਤ ਰਾਮ ਲਲਾਰੀ ਜੀ ਰਾਮ ਕ੍ਰਿਸ਼ਨ ਭਾਗੂ ਰਾਮ ਮਹੇ ਇਹਨਾਂ ਦੇ ਨਾਂ ਤੋਂ 100 ਰੁਪਈਆ ਢੱਡ ਜਿੱਥੇ ਨੂੰ ਪਹੁੰਚਾਇਆ ਮੈਂ ਚੜ੍ਹਦੀ ਕਲਾ ਦੀ ਅਰਦਾਸ ਬੇਨਤੀ ਜੋਦੜੀ ਰਾਮ ਲਭਾਇਆ ਮਹੇ 100 ਰੁਪਈਆ ਭੇਜ ਰਹੇ ਨੇ ਸਰੰਗੀ ਮਾਸਟਰ ਨੂੰ ਗੁਰਪ੍ਰੀਤ ਮਹਿਮੀ ਤੇ ਬੰਸ਼ ਮਹਿਮੀ 50 ਰੁਪਈਏ ਪਹੁੰਚੇ ਨੇ ਚੜ੍ਹਦੀ ਕਲਾ ਦੀ ਅਰਦਾਸ ਬੇਨਤੀ ਜੋਦੜੀ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ ਪਵਿੱਤਰ ਚਰਨਾਂ ਦੇ ਵਿੱਚ ਕਰਦਾ ਹਾਂ ਗੁਰਦੇਵ ਪਾਤਸ਼ਾਹ ਜੀ ਕਿਰਪਾ ਕਰਨ ਸੋਢੀ ਰਾਮ ਜੀ ਮਹੇ ਉਹਨਾਂ ਦੇ ਭੂਆ ਜੀ 100 ਰੁਪਈਆ ਸੋਢੀ ਰਾਮ ਦੇ ਨਾਂ ਤੋਂ ਦੇ ਕੇ ਗਏ ਨੇ ਚੜ੍ਹਦੀ ਕਲਾ ਦੀ ਅਰਦਾਸ ਬੇਨਤੀ ਜੋਦੜੀ ਕਰਦਾ ਹਾਂ ਜੈਸਮੀਨ ਸੱਲਣ 50 ਰੁਪਈਏ ਆਏ ਨੇ ਪ੍ਰੇਮਪਾਲ ਮਹੇ ਜੀ ਸੋਢੀ ਰਾਮ ਮਹੇ ਦੇ ਨਾਂ ਦੇ ਉੱਤੇ 100 ਰੁਪਈਆ ਢਾਡੀ ਜਿੱਤ ਨੂੰ ਮਾਣ ਦੇ ਕੇ ਗਏ ਨੇ ਚੜ੍ਹਦੀ ਕਲਾ ਦੀ ਅਰਦਾਸ ਬੇਨਤੀ ਜੋਦੜੀ ਕਰਦਾ ਹਾਂ ਲੱਕੜ ਚੁੰਬਰ ਕੈਨੇਡਾ ਪੋਤਰਾ ਨਿਰਮਲ ਚੰਦ ਇਹਨਾਂ ਵੱਲੋਂ ਵੀ 100 ਰੁਪਈਆ ਪਹੁੰਚਾਏ ਪ੍ਰੇਮਪਾਲ ਮਹੇ ਸੋਢੀ ਰਾਮ ਦੇ ਨਾਂ ਤੋਂ ਬੋਲਦਿਆ ਜੀ ਸੋਢੀ ਰਾਮ ਦੇ ਨਾਂ ਤੋਂ ਪ੍ਰੇਮਪਾਲ ਮਹੇ ਜੀ ਉਹਨਾਂ ਵੱਲੋਂ ਮਾਣ ਤੇ ਸਤਿਕਾਰ ਕੀਤਾ ਗਿਆ ਮੈਂ ਚੜ੍ਹਦੀ ਕਲਾ ਦੀ ਅਰਦਾਸ ਬੇਨਤੀ ਜੋਦੜੀ ਕਰਦਾ ਹਾਂ 108 ਸੰਤ ਕ੍ਰਿਸ਼ਨਾ ਜੀ ਅਤੇ ਪ੍ਰਸ਼ੋਤਮ ਲਾਲ ਮਹੇ 100 ਰੁਪਈਆ ਆਇਆ ਏ ਚੜ੍ਹਦੀ ਕਲਾ ਦੀ ਅਰਦਾਸ ਬੇਨਤੀ ਜੋਦੜੀ ਕਰਦਾ ਹਾਂ ਮੋਹਿਤ ਸੱਲਣ ਤੇ ਕਮੀਰ ਮੱਲ ਸੱਲਣ ਉਹਨਾਂ ਦੇ ਨਾਂ ਤੋਂ 100 ਰੁਪਈਆ ਆਇਆ ਏ ਲੁਭਾਇਆ ਰਾਮ 50 ਰੁਪਈਏ ਕਾਨੂੰ ਗੋਜ ਦੇ ਕੇ ਗਏ ਨੇ ਸਰੰਗੀ ਮਾਸਟਰ ਨੂੰ ਤ੍ਰਿਲੋਚਨ ਮਹੇ ਉਹ ਵੀ ਸਰੰਗੀ ਮਾਸਟਰ ਨੂੰ 50 ਰੁਪਈਏ ਦੇ ਕੇ ਗਏ ਨੇ ਰੋਹਿਤ ਜੀ ਅਤੇ ਇੰਦਰਜੀਤ ਇਟਰੀ ਚੁੰਬਰ ਪਰਿਵਾਰ 100 ਰੁਪਈਆ ਪਹੁੰਚਾਏ ਮਨੀਸ਼ਾ ਵਿਵੀਅਨ ਤੇ ਸਨੀ ਦੁਬਈ ਵਾਲੇ 100 ਰੁਪਈਆ ਢਾਡੀ ਜਿੱਤ ਨੂੰ ਦੇ ਕੇ ਗਏ ਨੇ ਮੈਂ ਚੜ੍ਹਦੀ ਕਲਾ ਦੀ ਅਰਦਾਸ ਬੇਨਤੀ ਜੋਦੜੀ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ ਪਵਿੱਤਰ ਚਰਨਾਂ ਦੇ ਵਿੱਚ ਕਰਦਾ ਹਾਂ ਸਤਿਗੁਰੂ ਅਰਦਾਸ ਮਹਾਰਾਜ ਜੀ ਨੂੰ ਯਾਦ ਕਰਦਾ ਹੈ ਰਾਜਾ ਵਿਜੇਪਾਲ ਹੁਣ ਜੇ ਬਚਾ ਸਕਦੇ ਹੋ ਤੇ ਤੁਸੀਂ ਬਚਾ ਸਕਦੇ ਹੋ ਸੱਚ ਜੇ ਅਸੀਂ ਡੁੱਬ ਚੱਲੇ ਆ ਮੇਰਾ ਕੋੜਮਾ ਗੰਗਾ ਮਾਈ ਰੋੜ ਕੇ ਲੈ ਗਈ ਆ ਹਾੜੇ ਕਰਦਾ ਰਾਜਾ ਵਿਜੇਪਾਲ ਬੇਨਤੀਆਂ ਕਰਦਾ ਰਾਜਾ ਵਿਜੇਪਾਲ ਸਤ ਸੰਗਤ ਜੀ ਹੰਕਾਰ ਟੁੱਟ ਗਿਆ ਏ ਜਿਹੜਾ ਹੰਕਾਰ ਦੇ ਵਿੱਚ ਮਾਣ ਦੇ ਵਿੱਚ ਕਦੇ ਸਤਿਗੁਰ ਅਰਦਾਸ ਮਹਾਰਾਜ ਜੀ ਦੇ ਕੁਟੀਆਂ ਦੇ ਅੱਗੇ ਆ ਕੇ ਮੇਰੇ ਗੁਰਦੇਵ ਪਾਤਸ਼ਾਹ ਜੀ ਉਸ ਰੱਬ ਦੀ ਬੰਦਗੀ ਕਰਦੇ ਨੇ ਪ੍ਰਮਾਤਮਾ ਦੀ ਬੰਦਗੀ ਕਰਦੇ ਨੇ ਤੇ ਇਹ ਸਤ ਸੰਗਤ ਜੀ ਇੱਥੇ ਆ ਕੇ ਲਲਕਾਰੇ ਮਾਰਦਾ ਕਿ ਮੈਂ ਅੱਜ ਗੰਗਾ ਨੂੰ ਵਿਆਹਣ ਵਾਸਤੇ ਚੱਲਿਆ ਹਾਂ ਪਰ ਸਤਿਗੁਰ ਅਰਦਾਸ ਮਹਾਰਾਜ ਜੀ ਨੇ ਮਾਤਾ ਗੰਗਾ ਜੀ ਨੇ ਇਹੋ ਜਿਹੀ ਖੇਡ ਵਰਤਾਈ ਇਹਦਾ ਜਦੋਂ ਸਾਰਾ ਕੋੜਮਾ ਰੁੜ ਗਿਆ ਏ ਅੱਜ ਸਤਿਗੁਰ ਅਰਦਾਸ ਮਹਾਰਾਜ ਜੀ ਨੂੰ ਯਾਦ ਕਰਦਾ ਏ ਜਦੋਂ ਯਾਦ ਕਰਦਾ ਏ ਤੇ ਸਤਿਗੁਰ ਅਰਦਾਸ ਮਹਾਰਾਜ ਜੀ ਨੂੰ ਸਤ ਸੰਗਤ ਜੀ ਯਾਦ ਕਰਕੇ ਗੁਰਦੇਵ ਪਾਤਸ਼ਾਹ ਜੀ ਦੇ ਚਰਨਾਂ ਦੇ ਵਿੱਚ ਬੇਨਤੀਆਂ ਜੋਦੜੀਆਂ ਕਰਦਾ ਏ ਅੱਜ ਰਾਜਾ ਵਿਜੇਪਾਲ ਦਾ ਸਤਿਗੁਰ ਰਵਿਦਾਸ ਮਹਾਰਾਜ ਜੀ ਨੇ ਮਾਣ ਤੋੜ ਦਿੱਤਾ ਹੰਕਾਰ ਤੋੜ ਦਿੱਤਾ ਸਤਿਗੁਰ ਰਵਿਦਾਸ ਮਹਾਰਾਜ ਜੀ ਦੇ ਚਰਨਾਂ ਦੇ ਨਾਲ ਰਾਜਾ ਵਿਜੇਪਾਲ ਜੁੜ ਗਿਆ ਏ ਇਹ ਸੀ ਸਤਿਗੁਰ ਰਵਿਦਾਸ ਮਹਾਰਾਜ ਜੀ ਤੇ ਵਿਜੇਪਾਲ ਰਾਜੇ ਦੀ ਜੋ ਸਤ ਸੰਗਤ ਜੀ ਉਹ ਆਸਬ ਵਿੱਚ ਵਾਰਤਾਲਾਪ ਹੋਈਏ ਇਤਿਹਾਸ ਆਪ ਸੰਗਤਾਂ ਦੇ ਨਾਲ ਸਾਂਝਾ ਕੀਤਾ ਗਿਆ ਬਹੁਤ ਹੀ ਸਤਿਕਾਰਯੋਗ ਸੀਤਲ ਸਿੰਘ ਜੀ ਸੀਤਲ ਜਿਹੜੇ ਸਿਹਤ ਨਾ ਠੀਕ ਹੋਣ ਕਰਕੇ ਨਹੀਂ ਹਾਜ਼ਰੀ ਭਰ ਸਕੇ
पर सत्संग जो मन उन्हां दा इत्थे है, मन उन्हां दा इत्थे होवेगा, क्योंकि जिहड़ा गुरु चरणां दे नाल जुड़िया हुंदा है ओह शरीर दे विच भावे ताकत होवे चाहे ना होवे ओहदा मन गुरु चरणां दे नाल जरूर जुड़दा है। सत्संग जीओ अरदास करदे आ सतगुरु रविदास महाराज जी, धन श्री गुरु ग्रंथ साहिब महाराज जी, उन्हां नूं देह अरोगता दी जिहड़ी दात ओह बख्शिश करन। ਇਹ ਵੀਰ ਸੋਢੀ ਰਾਮ ਜੀ ਮਹੇ ਇਹਨਾਂ ਵੱਲੋਂ ਹੁਕਮ ਹੋਇਆ ਸੀ ਕਿ ਰਾਜਾ ਵਿਜੇਪਾਲ ਦਾ ਪ੍ਰਸੰਗ ਆਪ ਸੰਗਤਾਂ ਦੇ ਨਾਲ ਸਾਂਝਾ ਕੀਤਾ ਜਾਵੇ। ਇਤਿਹਾਸ ਬੋਲਦਿਆਂ ਇੱਕ ਨਹੀਂ ਪਤਾ ਨਹੀਂ ਕਿੰਨੀਆਂ ਕੁ ਗਲਤੀਆਂ ਹੋ ਗਈਆਂ ਹੋਣਗੀਆਂ। ਆਪ ਸੰਗਤ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਬਖਸ਼ਣ ਯੋਗ ਹੈ, ਬਖਸ਼ ਲੈਣਾ। ਅਧੂਰਾ ਬੰਦਾ ਪੂਰੇ ਗੁਰੂ ਦਾ ਸਾਧ ਸੰਗਤ ਜੀ ਇਤਿਹਾਸ ਨਹੀਂ ਕਹਿ ਸਕਦਾ। ਆਪ ਸੰਗਤਾਂ ਨੇ ਅਰਦਾਸਾਂ ਕੀਤੀਆਂ, ਸਤਿਗੁਰ ਰਵਿਦਾਸ ਮਹਾਰਾਜ ਜੀ ਨੇ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਨੇ ਕਿਰਪਾ ਕੀਤੀ ਹੈ ਤੇ ਆਪ ਸੰਗਤਾਂ ਦੇ ਜੋੜੇ ਝਾੜ ਚੱਕੇ ਆ। ਆਪ ਸਾਰੀਆਂ ਸੰਗਤਾਂ ਵੱਲੋਂ ਬਹੁਤ ਸਾਰਾ ਮਾਣ ਤੇ ਸਤਿਕਾਰ ਪਹੁੰਚਾ ਹੈ। ਮਾਣ ਤੇ ਸਤਿਕਾਰ ਅੱਗੇ ਦਾਸਾਂ ਦਾ ਸੀ ਝੁੱਕ ਜਾਂਦਾ ਹੈ। ਗੁਰਦੇਵ ਪਾਤਸ਼ਾਹ ਜੀ ਕਿਰਪਾ ਕਰਨ, ਰਹਿਮਤ ਕਰਨ, ਸਾਰਿਆਂ ਨੂੰ ਚੜ੍ਹਦੀ ਕਲਾ ਦੀ ਦਾਤ, ਗੁਰੂ ਗੁਰੂ ਜਪਣ ਦਾ ਬਲ, ਸਤਿਗੁਰ ਰਵਿਦਾਸ ਮਹਾਰਾਜ ਜੀ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਬਖਸ਼ਿਸ਼ ਕਰਨ। ਇੰਨੀਆਂ ਬੇਨਤੀਆਂ ਕਰਦੇ ਹੋਏ ਧੰਨਵਾਦ ਕਰਦੇ ਹਾਂ ਸਮੂਹ ਪ੍ਰਬੰਧਕ ਵੀਰਾਂ ਦਾ, ਪ੍ਰਬੰਧਕ ਕਮੇਟੀ ਦਾ, ਨੌਜਵਾਨ ਵੀਰਾਂ ਦਾ, ਮਾਈਆਂ ਦਾ, ਮਾਤਾਵਾਂ ਦਾ, ਵੀਰਾਂ ਦਾ, ਬਜ਼ੁਰਗਾਂ ਦਾ, ਬੱਚਿਆਂ ਦਾ, ਸਾਰਿਆਂ ਦਾ ਦਿਲ ਦੀ ਗਹਿਰਾਈ ਦੇ ਵਿੱਚੋਂ ਤਹਿ ਦਿਲੋਂ ਧੰਨਵਾਦ ਕਰਦਾ। ਅਤੇ ਸਤਿਗੁਰੂ ਰਵਿਦਾਸ ਮਹਾਰਾਜ ਜੀ ਦੇ ਅਵਤਾਰ ਪੁਰਬ ਦੀਆਂ ਆਪ ਸਾਰੀਆਂ ਨੂੰ ਹੱਥ ਬੰਨ ਕੇ ਬੇਅੰਤ ਬੇਅੰਤ ਸਾਰੀਆਂ ਸੰਗਤਾਂ ਨੂੰ ਵਧਾਈਆਂ ਪ੍ਰਵਾਨ ਕਰਿਓ। ਧੰਨਵਾਦ ਹੈ ਸਾਊਂਡ ਵਾਲੇ ਵੀਰ ਦਾ, ਬਹੁਤ ਵਧੀਆ ਸਾਊਂਡ ਚਲਾ ਕੇ ਦਾਸਾਂ ਦੀ ਆਵਾਜ਼ ਆਪ ਸੰਗਤਾਂ ਤੱਕ ਪਹੁੰਚਾਈਏ। ਮੈਂ ਚੜ੍ਹਦੀ ਕਲਾ ਦੀ ਅਰਦਾਸ ਬੇਨਤੀ ਜੋਦੜੀ ਕਰਦਾ ਹਾਂ। ਲਾਈਵ ਵਾਲਾ ਵੀਰ ਪੰਜਾਬ ਲਾਈਵ ਟੀਵੀ, ਮੇਰਾ ਵੀਰ ਗੁਰਪ੍ਰੀਤ ਸਿੰਘ ਉੱਪਲ, ਪਿੰਡ ਬੀਰ ਪਿੰਡ। ਸਤ ਸੰਗਤ ਜੀ ਉਹ ਬਹੁਤ ਵੀਰ ਪਿਆਰ ਕਰਦਾ ਹੈ, ਮੈਂ ਇਸ ਵੀਰ ਦੀ ਵੀ ਚੜ੍ਹਦੀ ਕਲਾ ਦੀ ਅਰਦਾਸ ਬੇਨਤੀ ਜੋਦੜੀ ਕਰਦਾ। ਜਦੋਂ ਵੀ ਲੋੜ ਹੋਵੇ ਲਾਈਵ ਪ੍ਰੋਗਰਾਮ ਚਲਾਉਣ ਦੀ ਇਸ ਵੀਰ ਨੂੰ ਯਾਦ ਜ਼ਰੂਰ ਕਰਿਆ ਕਰੋ। ਇਹ ਜਥਾ ਤੁਹਾਡਾ ਆਪਣਾ ਐਡਰੈਸ ਕਾਰਡ ਛਪੇ ਲੈ ਕੇ ਸੇਵਾ ਦਾ ਮੌਕਾ ਦੇ ਸਕਦੇ ਹੋ। ਵੈਸੇ ਤਾਂ ਤੁਸੀਂ ਸਾਰੇ ਜਾਣਦੇ ਹੋ, ਸਤ ਸੰਗਤ ਜੀ ਆਪਾਂ ਮਿਲਦੇ ਰਹਿੰਦੇ ਹਾਂ। ਜਿਵੇਂ ਕਿ ਪ੍ਰਧਾਨ ਸਾਹਿਬ ਦਾ ਕੈਨੇਡਾ ਤੋਂ ਫੋਨ ਆਇਆ ਜਦੋਂ ਵੀਰ ਸੋਢੀ ਰਾਮ ਹੋਣਾਂ ਨੇ ਹਲੇ ਸਾਨੂੰ ਜਿਹੜਾ ਫੋਨ ਨਹੀਂ ਕੀਤਾ ਸੀ, ਵੈਸੇ ਤਾਂ ਪਿਛਲੇ ਸਾਲ ਹੀ ਤਰੀਕ ਲਿਖਾ ਦਿੱਤੀ ਸੀ ਵੀ ਅਗਲੇ ਸਾਲ ਲਈ ਵੀ ਨੋਟ ਕਰ ਲਓ। ਬਹੁਤ ਸਾਰਾ ਮਾਣ ਤੇ ਸਤਿਕਾਰ ਵੀਰ ਰਜਤ ਮਹੇ ਉਹਨਾਂ ਦੇ ਪਰਿਵਾਰ ਵੱਲੋਂ ਪਹੁੰਚਾ। ਮੈਂ ਚੜ੍ਹਦੀ ਕਲਾ ਦੀ ਅਰਦਾਸ ਬੇਨਤੀ ਜੋਦੜੀ ਕਰਦਾ ਹਾਂ। ਤੇ ਸਤ ਸੰਗਤ ਜੀ ਪ੍ਰਧਾਨ ਸਾਹਿਬ ਦਾ ਫੋਨ ਆਇਆ ਕਿ ਪਾਂਧੀ ਸਾਹਿਬ ਸੋਢੀ ਉਹਨਾਂ ਦਾ ਫੋਨ ਆਇਆ ਕਿ ਨਹੀਂ ਤੁਹਾਨੂੰ। ਮੈਂ ਕਿਹਾ ਜੀ ਤੁਸੀਂ ਫਿਕਰ ਨਾ ਕਰੋ, ਉਹਨਾਂ ਦਾ ਫੋਨ ਆ ਜਾਵੇਗਾ। ਫਿਰ ਦੂਸਰੇ ਦਿਨ ਹੀ ਇਹਨਾਂ ਦਾ ਫੋਨ ਆ ਗਿਆ। ਸੋ ਆਪ ਸੰਗਤਾਂ ਦੇ ਜੋੜੇ ਝਾੜੇ ਆ, ਗੁਰਦੇਵ ਪਾਤਸ਼ਾਹ ਜੀ ਕਿਰਪਾ ਕਰਨ, ਇਸੇ ਤਰ੍ਹਾਂ ਪਿਆਰ ਬਣਿਆ ਰਵੇ, ਆਪ ਸੰਗਤਾਂ ਦੀ ਸੇਵਾ ਕਰਦੇ ਰਹੀਏ। ਇਹ ਜਿਹੜਾ ਢਾਡੀ ਜਥਾ 6 ਢਾਡੀ ਕੰਪੀਟੀਸ਼ਨਾਂ ਦੇ ਵਿੱਚੋਂ ਇਹ ਵਿਨਰ ਹੋ ਕੇ ਆਪ ਸੰਗਤਾਂ ਦੀ ਅੱਜ ਸੇਵਾ ਕਰ ਰਿਹਾ ਹੈ। ਸਤ ਸੰਗਤ ਜੀ ਇਸੇ ਤਰ੍ਹਾਂ ਅਰਦਾਸਾਂ ਬੇਨਤੀਆਂ ਜੋਦੜੀਆਂ ਕਰਦੇ ਰਹੋ। ਗੁਰੂ ਘਰ ਦੇ ਵਜ਼ੀਰ ਗ੍ਰੰਥੀ ਸਿੰਘਾਂ ਦਾ ਦਿਲ ਦੀ ਗਹਿਰਾਈ ਦੇ ਵਿੱਚੋਂ ਤਹਿ ਦਿਲੋਂ ਧੰਨਵਾਦ। ਕੱਲ ਵੀਰਾਂ ਨੇ ਆਪ ਸੰਗਤਾਂ ਦੇ ਨਾਲ ਸਾਂਝ ਪਾਈ ਸੀ, ਵੀਰ ਸੁਖਦੇਵ ਸਿੰਘ ਬਲੱਗਣ ਉਹਨਾਂ ਦਾ ਬਹੁਤ ਵਧੀਆ ਜਥਾ ਹੈ, ਉਹਨਾਂ ਦੀ ਵੀ ਮੈਂ ਚੜ੍ਹਦੀ ਕਲਾ ਦੀ ਅਰਦਾਸ ਬੇਨਤੀ ਜੋਦੜੀ ਕਰਦਾ ਹੋਇਆ ਆਪ ਸੰਗਤ ਤੋਂ ਖਿਮਾ ਮੰਗਦਾ। ਅਗਲਾ ਸਮਾਂ ਸਕੱਤਰ ਸਾਹਿਬ ਸੋਢੀ ਰਾਮ ਜੀ ਮਹੇ ਉਹਨਾਂ ਦੇ ਕੋਲ ਸਰਵਣ ਕਰੋ। ਇਹ ਜਥਾ ਤੁਹਾਡਾ ਆਪਣਾ, ਇੱਧਰ ਧਰਤੇ ਸਾਥ ਦੇ ਰਹੇ ਸਨ, ਇਕੱਲਾ ਧਰਤੇ ਨਹੀਂ ਸਾਥ ਦਿੰਦੇ। ਜਦੋਂ ਸਿਫਾਰਿਸ਼ ਪੈਂਦੀ ਆ ਤੁਹਾਡੀਆਂ ਸੰਗਤਾਂ ਦੀ, ਉਦੋਂ ਆਪਣੀ ਕਲਮ ਦੇ ਵਿੱਚੋਂ ਅੱਖਰ ਵੀ ਕੱਢਦੇ ਨੇ। ਬਹੁਤ ਵਧੀਆ ਜਿਹੜੀਆਂ ਕਵਿਤਾਵਾਂ ਲਿਖੀਆਂ, ਤੇ ਤੁਹਾਡੇ ਵੱਲੋਂ ਅੱਜ 1100 ਰੁਪਇਆ ਇਹ ਮਾਣ ਮਿਲਿਆ ਏ। ਜਦੋਂ ਅਸੀਂ ਮਕਾਨ ਛੱਤਦੇ ਆ ਨਾ ਤੇ ਉਹਦੇ ਫਿਰ 4 ਪਿੱਲਰ ਕੱਢੇ ਜਾਂਦੇ ਆ, 4 ਪਿੱਲਰ। ਜੇ ਇੱਕ ਵੀ ਪਿੱਲਰ ਟੇਢਾ ਹੋ ਜਾਵੇ ਤੇ ਮਕਾਨ ਟੇਢਾ ਹੋ ਜਾਂਦਾ। ਇਹ ਮੇਰੇ ਵੀਰ ਹੈ ਤੇ ਸਤ ਸੰਗਤ ਜੀ, ਇਹਨਾਂ ਦੇ ਉੱਤੇ ਮੈਨੂੰ ਮਾਣ ਹੈ। ਤੇ ਜਦੋਂ ਵੀ ਕੋਈ ਕੰਪੀਟੀਸ਼ਨ ਹੁੰਦਾ ਤੇ ਫਿਰ ਮੈਂ ਬੜਾ ਮਾਣ ਦੇ ਨਾਲ ਉਸ ਕੰਪੀਟੀਸ਼ਨ ਨੂੰ ਲੜਦਾ ਤੇ ਦਾਤੇ ਦੀ ਕਿਰਪਾ ਹੋ ਜਾਂਦੀ ਹੈ। ਕਮਲਜੀਤ ਸਿੰਘ ਕਮਲ, ਪਿੰਡ ਚੱਕ ਖੁਰਦ ਨਜ਼ਦੀਕ ਨਕੋਦਰ, ਜਦੋਂ ਲੋੜ ਹੋਵੇ ਸਾਧ ਸੰਗਤ ਜੀ ਇੱਥੇ ਨਹਿਰ ਤੇ ਖੜ ਕੇ ਬਾਜ ਮਾਰ ਦਿਆ ਕਰੋ, ਅਸੀਂ ਹਾਜ਼ਰ ਹੋ ਜਾਇਆ ਕਰਾਂਗੇ। ਦੂਰ ਨਹੀਂ ਹੈ ਚੱਕਾ ਚੱਕ ਖੁਰਦ। ਸਰੰਗੀ ਮਾਸਟਰ ਪ੍ਰਭਦੀਪ ਸਿੰਘ ਸੋਢੀ, ਪਿੰਡ ਬੁੱਢਣਵਾਲ। ਸਾਧ ਸੰਗਤ ਜੀ ਇਹਦੀ ਵੀ ਕੀ ਗੱਲ ਕਰਾਂ, ਅੱਜ ਜਿਹੜੇ ਗੀਤ ਸਾਡੇ ਘਰਾਂ ਦੇ ਵਿੱਚ ਵੱਜਦੇ ਨੇ, ਕੋਈ ਸਿੱਧੂ ਮੂਸੇ ਵਾਲੇ ਦਾ ਹੋ ਗਿਆ, ਕੋਈ ਜੈਜੀ ਬੀ ਦਾ ਹੋ ਗਿਆ, ਕੋਈ ਬਾਬੇ ਦਾ ਹੋ ਗਿਆ, ਅੱਜ ਦੇ ਆਮ ਕਲਾਕਾਰ ਏ। ਸਤ ਸੰਗਤ ਜੀ ਉਹ 200 ਤੋਂ 250 ਗੀਤਾਂ ਦੇ ਵਿੱਚ ਇਸ ਵੀਰ ਦੀ ਜਿਹੜੀ ਸਰੰਗੀ ਵੱਜ ਚੁੱਕੀ ਆ, 200 ਤੋਂ 250 ਗੀਤਾਂ ਦੇ ਵਿੱਚ। ਗੁਰਦੇਵ ਪਾਤਸ਼ਾਹ ਜੀ ਕਿਰਪਾ ਕਰਨ, ਪ੍ਰਭਦੀਪ ਸਿੰਘ ਸੋਢੀ, ਪਿੰਡ ਬੁੱਢਣਵਾਲ, ਨਜ਼ਦੀਕ ਸ਼ਾਹਕੋਟ, ਇਧਰਲਾ ਢਾਡੀ। ਹਰਪ੍ਰੀਤ ਸਿੰਘ ਸਿੱਧੂ, ਪਿੰਡ ਭੱਠਲ, ਨਜ਼ਦੀਕ ਤਰਨ ਤਾਰਨ, ਵੀ ਢੱਡ ਦੀਆਂ ਟੰਕਾਰਾਂ ਪਾਉਂਦਾ ਏ। ਸਤ ਸੰਗਤ ਜੀ ਜਦੋਂ ਢੱਡ ਤੇ ਸਰੰਗੀ ਦਾ ਸੁਮੇਲ ਹੋ ਜਾਂਦਾ ਏ, ਫਿਰ ਆਪ ਮੁਹਾਰੇ ਗਾਉਣ ਨੂੰ ਜੀ ਕਰਦਾ ਏ।
अरदास महाराज जी का धन धन श्री गुरु ग्रंथ साहिब महाराज जी का लो हाजरी गज के कहो जी।